ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਕਿੰਨੀ ਸਾਰੀ ਖਬਰਾਂ ਇਸ ਹਫਤੇ ਬ੍ਰੇਕਿੰਗ ਨਿਊਜ਼ ਦੇ ਤੌਰ 'ਤੇ ਅੱਗੇ ਆ ਰਹੀਆਂ, ਉਹਨਾਂ ਦੇ ਸਾਰਿਆਂ ਬਾਰੇ ਜਾਣਕਾਰੀ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਭਾਵੇਂ ਉਹ ਇਜ਼ਰਾਈਲ ਹਮਾਸ ਦੀ ਵੱਧਦੀ ਹੋਈ ਇਸ ਕੌਨਫਲਿਕਟ ਨੂੰ ਲੈ ਕੇ, ਜਿਹਦੇ ਕਰੰਟ ਨੰਬਰਸ ਸਾਨੂੰ ਦੱਸਦੇ ਹੈ ਪੈਲਸਟੀਨੀਅਨ ਹੈਲਥ ਅਤੇ ਲੋਕਲ ਜੋ ਮਿਨਿਸਟਰੀ ਹੈਗੀ ਉਹਨਾਂ ਦੇ ਵੱਲੋਂ ਡੇਟਾ ਰਿਲੀਜ਼ ਕੀਤਾ ਗਿਆ ਕਿ 7,000 ਲੋਕੀ ਪੈਲਸਟੀਨੀਅਨਸ ਇਸ ਕੌਨਫਲਿਕਟ ਦੇ ਵਿੱਚ ਅਕਤੂਬਰ 7 ਦੇ ਅਟੈਕ ਤੋਂ ਬਾਅਦ ਮਾਰੇ ਗਏ ਹਨ। ਉਹਨਾਂ ਦੇ ਵਿੱਚੋਂ 2500 ਤੋਂ ਵੱਧ ਬੱਚੇ ਹੈਗੇ। ਇਹ ਨੰਬਰਸ ਨੂੰ ਵੇਖ ਕੇ ਅਫਕੋਰਸ ਪੂਰੀ ਦੁਨੀਆ ਦੀ ਇੱਕ ਹਿਊਮੈਨਿਟੇਰੀਅਨ ਵਾਲੇ ਪਾਸੇ ਹੋਰ ਅਰਜਿੰਗ ਅਤੇ ਇਨਸਿਸਟੈਂਸ ਵੱਧ ਰਹੀ ਹੈ। ਇਨਫੈਕਟ ਯੂਨਾਈਟਿਡ ਸਟੇਟਸ ਵੱਲੋਂ ਵੀ ਇਹ ਕਿਹਾ ਗਿਆ ਪ੍ਰੈਜ਼ੀਡੈਂਟ ਬਾਈਡਨ ਵੱਲੋਂ ਯੂਨਾਈਟਿਡ ਨੇਸ਼ਨਸ ਦੇ ਵਿੱਚ ਕਿ ਇਸ ਕੌਨਫਲਿਕਟ ਦੇ ਵਿੱਚ ਇੱਕ ਹਿਊਮੈਨਿਟੇਰੀਅਨ ਪੌਜ਼ ਹੋਣਾ ਚਾਹੀਦਾ ਹੈ। ਦੂਜੇ ਪਾਸੇ ਇਜ਼ਰਾਈਲ ਵੱਲੋਂ ਅਤੇ ਇਜ਼ਰਾਈਲੀ ਡਿਫੈਂਸ ਫੋਰਸਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਲਰੇਡੀ ਟਾਰਗੇਟਡ ਗਰਾਊਂਡ ਸਟ੍ਰਾਈਕਸ ਸ਼ੁਰੂ ਹੋ ਚੁੱਕੀਆਂ ਹੈ। ਗਰਾਊਂਡ ਇਨਵੇਜ਼ਨ ਜਿਹਦੇ ਬਾਰੇ ਅਸੀਂ ਕਿੰਨੀ ਚਿਰ ਤੋਂ ਸੁਣਦੇ ਆ ਰਹੇ ਹਾਂ, ਉਹਦੇ ਬਾਰੇ ਹੁਣ ਲੱਗਦਾ ਹੈ ਕਿ ਤਿਆਰੀਆਂ ਅੱਗੇ ਵੱਧ ਰਹੀਆਂ ਕਿ ਟਾਰਗੇਟਡ ਏਰੀਆਜ਼ ਦੇ ਵਿੱਚ ਇਹ ਗਰਾਊਂਡ ਸਟ੍ਰਾਈਕਸ, ਬੂਟਸ ਔਨ ਦ ਗਰਾਊਂਡ ਵੀ ਸ਼ੁਰੂ ਹੋ ਚੁੱਕੇ ਹਨ। ਬਟ ਅਗਰ ਅਸੀਂ ਡੋਮੈਸਟਿਕ ਵੱਲ ਥੋੜ੍ਹਾ ਜਿਹਾ ਵੇਖੀਏ, ਯੂਨਾਈਟਿਡ ਸਟੇਟਸ ਕਿੰਨੇ ਹਫ਼ਤਿਆਂ ਤੋਂ ਯੂਨਾਈਟਿਡ ਸਟੇਟਸ ਦੀ ਜੋ ਗਵਰਨਮੈਂਟਲ ਐਪਰੈਟਸ ਹੈ, ਜੋ ਇੱਕ ਸਰਕਾਰ ਨੂੰ ਚਲਾਉਣ ਵਾਲੀ ਮਸ਼ੀਨਰੀ ਹੈਗੀ, ਉਹ ਪੈਰਾਲਾਈਜ਼ਡ ਬੈਠੀ ਹੋਈ ਹੈ। ਇਹ ਮਸ਼ੀਨਰੀ ਅੱਗੇ ਕੁਛ ਕਰ ਨਹੀਂ ਪਾਈ। ਜਿਨ ਲਾਅ ਮੇਕਰਸ ਨੂੰ ਵੋਟਰਸ ਇਲੈਕਟ ਕਰਦੇ ਹੈ ਲਾਜ਼ ਬਣਾਉਣ ਲਈ, ਲੈਜਿਸਲੇਸ਼ਨ ਪਾਸ ਕਰਨ ਲਈ, ਕੰਟਰੀ ਦਾ ਕੰਮ ਅੱਗੇ ਵਧਾਉਣ ਲਈ, ਉਹ 3 ਤੋਂ ਵੱਧ ਹਫ਼ਤਿਆਂ ਤੋਂ ਕੰਮ ਨਹੀਂ ਕਰ ਸਕਦੇ ਬਿਕਾਜ਼ ਯੂਨਾਈਟਿਡ ਸਟੇਟਸ ਕਾਂਗਰਸ ਦੇ ਵਿੱਚ, ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਕੋਈ ਲੀਡਰ ਨਹੀਂ ਹੈਗਾ, ਕੋਈ ਸਪੀਕਰ ਨਹੀਂ ਹੈ। ਬਟ ਇਹ ਵੀ ਇਸ ਹਫ਼ਤੇ ਚੇਂਜ ਹੋਇਆ। ਫਾਈਨਲੀ ਰਿਪਬਲਿਕਨ ਪਾਰਟੀ ਅਗਰੀ ਕਰ ਗਈ ਕਿ ਕਿਸ ਇੰਡੀਵਿਜੂਅਲ ਨੂੰ, ਕਿਸ ਰਿਪਰੈਜ਼ੈਂਟੇਟਿਵ ਨੂੰ ਉਹ ਆਪਣਾ ਸਪੀਕਰ ਬਣਾਉਣਗੇ। ਇਟ ਸੀਮਸ ਜਿਸ ਤਰ੍ਹਾਂ ਇਹ ਸਾਰੀ ਚੀਜ਼ ਪਲੇ ਆਊਟ ਹੋਈ ਹੈ ਕਿ ਇਹ ਜੋ ਸਪੀਕਰ ਦੀ ਕੁਰਸੀ ਹੈ ਰਿਪਬਲਿਕਨ ਪਾਰਟੀ ਲਈ, ਇਹ ਕੋਈ ਕਰਸਡ ਕੁਰਸੀ ਲੱਗਦੀ ਹੈ ਕਿ ਇਹਦੇ ਨਾਲ ਕੋਈ ਨਾ ਕੋਈ ਪੰਗਾ, ਕੋਈ ਲਫੜਾ ਚੱਲਦਾ ਹੀ ਰਹਿੰਦਾ ਹੈ। ਇੱਕ ਇਹ ਵੀ ਦੌਰ ਸੀਗਾ ਨਿਊਟ ਗਿੰਗਰਿਚ ਤੋਂ ਪਹਿਲੇ ਕਿ 50 ਸਾਲਾਂ ਤੋਂ ਵੱਧ ਇੱਕ ਰਿਪਬਲਿਕਨ ਸਪੀਕਰ ਨਹੀਂ ਬਣਿਆ ਸੀ। ਨਿਊਟ ਗਿੰਗਰਿਚ ਚੇਂਜਡ ਆਲ ਦੈਟ। ਐਤਕੀ ਲੱਗਦਾ ਹੈ ਕਿ ਰਿਪਬਲਿਕਨਸ ਨੂੰ ਇੱਕ ਨਵੀਂ ਸਮੱਸਿਆ ਹੈਗੀ। ਸਪੀਕਰ ਤਾਂ ਉਹਨਾਂ ਨੇ ਚੁਣ ਲਿਆ, ਮਾਈਕ ਜੌਨਸਨ, representative from Louisiana, ਜੋ ਕਿ 2017 ਵਿੱਚ ਇਲੈਕਟ ਹੋਇਆ ਸੀ, relatively new congressman, officially ਤੀਜੀ ਪੋਜੀਸ਼ਨ ਵਿੱਚ ਹੈਗਾ to run the country। ਇਸ ਸਪੀਕਰ ਦੀ ਕੁਰਸੀ ਨੂੰ ਹਾਸਲ ਕਰਨਾ ਇੱਕ ਬਹੁਤ ਵੱਡਾ ਅਹੁਦਾ ਤਾਂ ਹੈਗਾ ਹੀ, ਬਟ ਇੱਕ ਬਹੁਤ ਵੱਡੀ ਰਿਸਪੌਂਸਿਬਿਲਿਟੀ ਨੈਸ਼ਨਲ ਸਿਕਿਉਰਿਟੀ ਸੀਕ੍ਰੇਟਸ ਨੂੰ ਲੈ ਕੇ ਵੀ ਇਸ ਕੁਰਸੀ ਨਾਲ ਜੁੜੀ ਹੋਈ ਹੈ। ਐਂਡ ਮਾਈਕ ਜੌਨਸਨ ਇੱਕ ਇਹੋ ਜਿਹਾ ਇੰਡੀਵਿਜੂਅਲ ਹੈ ਜਿਹਦਾ ਟਰੈਕ ਰੈਕਡ ਕਈ ਲੋਕਾਂ ਲਈ ਇਹ ਐਕਸੈਸ ਕੰਸਰਨਿੰਗ ਪਾ ਰਿਹਾ ਹੈ। ਇਨਫੈਕਟ ਅਗਰ ਤੁਸੀਂ ਹੋਰ ਹੈਡਲਾਈਨਸ ਦੇਖੋ, ਮਾਈਕ ਜੌਨਸਨ ਦੀ ਬੈਕਗਰਾਊਂਡ ਵੇਖੋ, one of the staunchest conservatives, ਜਿਹਨੂੰ ਮੇਨ ਸਟ੍ਰੀਮ ਟਰਮਸ ਵਿੱਚ ਅਗਰ ਡਿਸਕ੍ਰਾਈਬ ਕੀਤਾ ਜਾਏ, ਹਾਰਡ ਰਾਈਟ ਰਿਪਬਲਿਕਨ, ਜੋ ਵੱਡੇ ਇਸ਼ੂਜ਼ ਹਨ ਜਿਨ੍ਹਾਂ ਨੂੰ ਲੈ ਕੇ ਇਹ ਮੁਲਕ ਹਮੇਸ਼ਾ ਡਿਵਾਈਡ ਹੁੰਦਾ ਹੈ, ਉਹਨਾਂ ਦੇ ਵਿੱਚ ਮਾਈਕ ਜੌਨਸਨ ਐਕਸਟ੍ਰੀਮ ਰਾਈਟ ਵਿਊਜ਼ ਰੱਖਦਾ ਹੈ। ਭਾਵੇਂ ਉਹ ਰੋ ਵਰਸਸ ਵੇਡ ਵੂਮਨਸ ਹੈਲਥ ਕੇਅਰ ਦੇ ਲਾਜ਼ ਹੋਣ, 2020 ਦਾ ਇਲੈਕਸ਼ਨ ਹੋਵੇ ਜਿਹਦੇ ਵਿੱਚ ਮਾਈਕ ਜੌਨਸਨ ਨੇ ਇੱਕ ਲੈਜਿਸਲੇਟਿਵ ਕੈਂਪੇਨ ਰਚੀ ਸੀ ਉਸ ਇਲੈਕਸ਼ਨ ਨੂੰ ਓਵਰਟਰਨ ਕਰਨ ਲਈ, ਇਹ ਇੰਡੀਵਿਜੂਅਲ ਹੁਣ ਪ੍ਰੈਜ਼ੀਡੈਂਟ ਦੇ ਨਾਲ ਵਾਲੀ ਕੁਰਸੀ ਵਿੱਚ ਬੈਠਿਆ ਹੋਇਆ। ਵਨਸ ਅਗੇਨ ਇਹ ਜੋ ਇਲੈਕਸ਼ਨ ਓਵਰਟਰਨਿੰਗ ਦਾ ਇਸ਼ੂ ਹੈਗਾ, ਇਹ ਪਰਟੀਕੂਲਰਲੀ ਚਿੰਤਕ ਹੈ ਬਿਕਾਜ਼ ਡੈਮੋਕ੍ਰੈਟਸ ਇਹ ਵੀ ਮਹਿਸੂਸ ਕਰਦੇ ਹਨ, ਉਹਨਾਂ ਨੂੰ ਇਸ ਚੀਜ਼ ਤੋਂ ਡਰ ਹੈ ਕਿ ਅਗਰ 2024 ਦੇ ਇਲੈਕਸ਼ਨ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਜਿੱਤਦੇ ਹਨ, ਕਿ ਮਾਈਕ ਜੌਨਸਨ ਇੱਕ ਵਾਰੀ ਫਿਰ ਉਸ ਇਲੈਕਸ਼ਨ ਨੂੰ ਓਵਰਟਰਨ ਕਰਨ ਦੀ ਕੋਸ਼ਿਸ਼ ਕਰੇਗਾ। ਇਸ ਇੰਡੀਵਿਜੂਅਲ ਦਾ ਟਰੈਕ ਰੈਕਡ ਅਤੇ ਜਿਸ ਸਪੋਰਟ ਦੇ ਨਾਲ ਇਹਨੂੰ ਇਲੈਕਟ ਕੀਤਾ ਗਿਆ, ਇਹਦਾ ਜਵਾਬ ਦਿੰਦਾ ਦੈਟ ਪਰਹੈਪਸ ਅਗਰ ਅਸੀਂ ਹੋਰ ਹੈਡਲਾਈਨਸ ਦੇਖਦੇ ਹਾਂ ਤਾਂ ਇਹ ਇੱਕ ਬਹੁਤ ਵੱਡੀ ਜਿੱਤ
ਫਾਰ ਰਾਈਟ ਲਈ ਪ੍ਰੂਵ ਹੋਈ ਹੈ। ਤੁਹਾਨੂੰ ਯਾਦ ਹੋਣਾ ਹੈ ਇਸ ਹੀ ਕੁਰਸੀ ਲਈ ਫਾਰਮਰਲੀ ਜਿਮ ਜੋਰਡਨ ਰਿਪਬਲਿਕਨ ਫਰਮ ਓਹਾਇਓ ਲੜ ਰਿਹਾ ਸੀ। ਜਿਮ ਜੋਰਡਨ ਆਲਰੇਡੀ ਇੱਕ ਐਕਸਟ੍ਰੀਮ ਹਾਰਡ ਰਾਈਟ ਇੰਡੀਵਿਜੂਅਲ ਜਿਹਦੀ ਤੁਸੀਂ ਕਹਿ ਲਓ ਬਹੁਤ ਕਲੋਜ਼ ਰਿਲੇਸ਼ਨਸ਼ਿਪ ਡੋਨਲਡ ਟਰੰਪ ਦੇ ਨਾਲ ਹੈਗੀ, ਉਹਨੂੰ ਉਸ ਤਰ੍ਹਾਂ ਵੇਖਿਆ ਜਾ ਰਿਹਾ ਸੀ। ਉਹਦੀ ਜਿੱਤ ਨਹੀਂ ਹੋਈ ਉਹ ਵੱਖਰੀ ਗੱਲ ਹੈ। ਹੁਣ ਮਾਈਕ ਜੌਨਸਨ ਇੱਕ ਉਹੋ ਜਿਹਾ ਹੀ ਇੰਡੀਵਿਜੂਅਲ ਵੇਖਿਆ ਜਾ ਰਿਹਾ ਹੈ, ਬਟ ਪਰਹੈਪਸ ਈਵਨ ਮੋਰ ਐਕਸਟ੍ਰੀਮ। ਹਾਰਡ ਰਾਈਟ ਲਈ ਇਹ ਸਰਟਨਲੀ ਇੱਕ ਵੱਡੀ ਜਿੱਤ ਹੈ, ਬਟ ਰਿਪਬਲਿਕਨਸ ਲਈ ਇੱਕ ਵਾਰੀ ਫਿਰ ਇੱਥੇ ਇੱਕ ਇੰਪੋਸੀਬਲ ਸਿਚੁਏਸ਼ਨ ਕ੍ਰੀਏਟ ਹੋ ਰਹੀ ਹੈ, ਬਿਕੋਜ਼ ਜੋ ਪਹਿਲਾ ਏਜੰਡਾ ਹੈਗਾ ਮਾਈਕ ਜੌਨਸਨ ਲਈ ਅਰਜੈਂਟਲੀ ਆਫ ਕੋਰਸ ਜੋ ਇੰਟਰਨੈਸ਼ਨਲ ਕ੍ਰਾਈਸਿਸ ਪਲੇ ਆਊਟ ਹੋ ਰਹੀਆਂ, ਭਾਵੇਂ ਉਹ ਯੂਕਰੇਨ ਅਤੇ ਰਸ਼ੀਆ ਦੀ ਵਾਰ ਜਿਹਦੇ ਵਿੱਚ ਯੂਕਰੇਨ ਨੂੰ ਫੰਡਿੰਗ ਚਾਹੀਦੀ ਹੋਣੀ ਹੈ, ਇੱਕ increased and continuous funding, ਜਾਂ ਮਿਡਲ ਈਸਟ ਦੀ ਕ੍ਰਾਈਸਿਸ ਹੈ ਜਿਹਦੇ ਵਿੱਚ ਇਜ਼ਰਾਈਲ ਨੂੰ ਫੰਡਿੰਗ ਚਾਹੀਦੀ ਹੋਣੀ ਹੈ, ਜਾਂ ਹਿਊਮੈਨਿਟੇਰੀਅਨ ਏਡ ਅਗਰ ਕਿਸ ਪਾਸੇ ਜਾਂਦੀ ਹੈ, ਇਨ ਚੀਜ਼ਾਂ ਨੂੰ ਐਡਰੈਸ ਕਰਨ ਦਾ ਏਜੰਡਾ ਮਾਈਕ ਜੌਨਸਨ ਦੀ ਪਲੇਟ ਉੱਤੇ ਹੈ, ਐਜ਼ ਵੈਲ ਐਜ਼ ਦ ਗਵਰਨਮੈਂਟ ਸ਼ਟ ਡਾਊਨ। ਅਸੀਂ ਅੱਜ ਥੋੜ੍ਹੀ ਜਿਹੀ ਇਕੋਨਮੀ ਦੀ ਵੀ ਗੱਲ ਕਰਾਂਗੇ, ਬਿਕੋਜ਼ ਗਵਰਨਮੈਂਟ ਨੂੰ ਫੰਡ ਕਰਨ ਲਈ ਜੋ ਇੱਕ ਐਕਸਟੈਂਸ਼ਨ ਡੇਟ ਦਿੱਤੀ ਗਈ ਸੀ ਉਹ ਦਿਨ ਬਰ ਦਿਨ ਨੇੜੇ ਆ ਰਹੀ ਹੈ, ਐਂਡ ਮਾਈਕ ਜੌਨਸਨ ਕਿਸ ਤਰ੍ਹਾਂ ਇਸ ਚੀਜ਼ ਨੂੰ ਟੈਕਲ ਕਰਦਾ ਹੈ, ਕਿਸ ਤਰ੍ਹਾਂ ਉਹ ਡੈਮੋਕ੍ਰੈਟਸ ਅਤੇ ਪ੍ਰੈਜ਼ੀਡੈਂਟ ਬਾਈਡਨ ਦੇ ਵਾਈਟ ਹਾਊਸ ਦੇ ਨਾਲ ਰਲ ਕੇ ਇਸ ਗਵਰਨਮੈਂਟ ਨੂੰ ਫੰਕਸ਼ਨਿੰਗ ਰੱਖਦਾ ਹੈ, ਇਹ ਇੱਕ ਬਹੁਤ ਵੱਡਾ ਟੈਸਟ ਹੋਏਗਾ ਇਸ ਹਾਰਡ ਰਾਈਟ ਕੰਜ਼ਰਵੇਟਿਵ ਰਿਪਬਲਿਕਨ ਲਈ। ਬਟ ਇਕੋਨੋਮਿਕ ਸਾਈਡ 'ਤੇ ਅਗਰ ਇਕੋਨਮੀ ਦੀ ਸਾਈਡ 'ਤੇ ਅਸੀਂ ਵੇਖੀਏ, ਕੰਜ਼ਿਊਮਰ ਸਪੈਂਡਿੰਗ ਬਹੁਤ ਵਧੀਆ ਸਾਈਨਸ ਸਾਨੂੰ ਦਿਖਾਉਂਦੀ ਹੈ, ਡਿਸਪਾਈਟ ਇੰਟਰਸਟ ਰੇਟਸ, ਡਿਸਪਾਈਟ ਜੋ ਫੈਡਰਲ ਰਿਜ਼ਰਵ ਦੇ ਐਕਸ਼ਨਸ ਰਹੇ ਹਨ, ਡਿਸਪਾਈਟ ਇਨਫਲੇਸ਼ਨ ਐਂਡ ਮਹਿੰਗਾਈ ਜਿਸ ਤਰ੍ਹਾਂ ਵੱਧ ਰਹੀ ਹੈ, ਉਸ ਤੋਂ ਬਾਵਜੂਦ ਲੱਗਦਾ ਹੈ ਕਿ ਲੋਕਾਂ ਦੀ ਸਪੈਂਡਿੰਗ, ਲੋਕਾਂ ਦੀ ਖਰਚ ਕਰਨ ਦੀ ਆਦਤ ਸਹੀ ਟ੍ਰੈਂਡ ਵਿੱਚ ਜਾ ਰਹੀ ਹੈ। ਇਨਫੈਕਟ ਸੋ ਮਚ ਸੋ ਕਿ ਕਈ ਇਕੋਨੋਮਿਸਟ ਇਹ ਵੀ ਬਿਲੀਵ ਕਰਦੇ ਹੈ ਕਿ ਰਿਸੈਸ਼ਨ ਦੀ ਜਗ੍ਹਾ ਕੁਛ ਹੋਰ ਆ ਸਕਦਾ ਹੈ, ਸੌਫਟਰ ਵਰਜ਼ਨ ਆਫ ਦੈਟ, ਕਿ ਜੋ ਸਾਰੇ ਲੋਕਾਂ ਦੀ ਘਬਰਾਹਟ ਸੀ ਕਿ ਰਿਸੈਸ਼ਨ ਆਏਗਾ, ਉਸ ਚੀਜ਼ ਤੋਂ ਸ਼ਾਇਦ ਅਸੀਂ ਹੁਣ ਪਿੱਛੇ ਹਟ ਗਏ ਹਾਂ। But what does that mean in this time of war? ਖਾਸ ਕਰਕੇ ਜਦੋਂ ਅਸੀਂ oil reserves ਵੱਲ ਵੇਖਦੇ ਹਾਂ, ਇਸ Middle East crisis and even the Russia-Ukraine war directly impacts oil reserves and ਦੁਨੀਆ ਦੀ oil production ਅਤੇ transportation facility. Not only that, but ਜੋ ਸਾਰੀ consumer spending, supply chain crisis, ਸ਼ਾਇਦ ਤੁਹਾਨੂੰ COVID ਦੇ ਦੌਰਾਨ ਯਾਦ ਹੋਣੀ ਹੈ, ਉਨ ਸੇਮ ਚੀਜ਼ਾਂ ਦੇ ਵਿੱਚ issues ਆ ਸਕਦੇ ਹੈ ਅਗਰ ਤੇਲ ਦੀ ਮਹਿੰਗਾਈ ਜਾਂ ਤੇਲ ਦੀ ਸਪਲਾਈ ਇੰਪੈਕਟ ਹੁੰਦੀ ਹੈ। ਐਂਡ ਇਸ ਚੀਜ਼ ਨੂੰ ਲੈ ਕੇ ਆਫ ਕੋਰਸ ਸਾਰਿਆਂ ਦੀ ਨਜ਼ਰਾਂ ਇਸ ਵੱਧਦੀ ਹੋਈ ਮਿਡਲ ਈਸਟ ਕ੍ਰਾਈਸਿਸ ਵਿੱਚ ਹੈਗੀਆਂ, ਜਿਸ ਤਰ੍ਹਾਂ ਸਾਨੂੰ ਅਗਲੀ ਹੈਡਲਾਈਨ ਵੀ ਦੱਸਦੀ ਹੈ ਕਿ ਭਾਵੇਂ ਇਨਫਲੇਸ਼ਨ ਟ੍ਰੈਂਡਸ ਕਿਸ ਪਾਸੇ ਜਾ ਰਹੇ ਹਨ, ਡੋਮੈਸਟਿਕਲੀ ਸਪੀਕਿੰਗ ਅਗਰ ਇੰਟਰਨੈਸ਼ਨਲੀ ਮਿਡਲ ਈਸਟ ਦੀ ਕ੍ਰਾਈਸਿਸ ਹੋਰ ਵੱਧਦੀ ਹੈ, ਉਹਦਾ ਇੰਪੈਕਟ US ਇਕੋਨਮੀ 'ਤੇ ਕੀ ਹੋ ਸਕਦਾ ਹੈ। ਇਨਫੈਕਟ ਜਦੋਂ ਅਸੀਂ ਇਸ ਕ੍ਰਾਈਸਿਸ ਬਾਰੇ ਵੇਖਦੇ ਹਾਂ, ਲੱਗਦਾ ਨਹੀਂ ਕਿ ਕੋਈ ਰੈਜ਼ੋਲੂਸ਼ਨ, ਕੋਈ ਹੱਲ, ਕੋਈ ਸਟੈਪ ਬੈਕ ਹੋਏਗਾ। ਇਨਫੈਕਟ ਹੋਰ ਹੈਡਲਾਈਨਸ ਅਗਰ ਅਸੀਂ ਵੇਖਦੇ ਹਾਂ, ਇਸ ਇਜ਼ਰਾਈਲ ਹਮਾਸ ਵਾਰ ਜਿਸ ਤਰ੍ਹਾਂ ਇਹਨੂੰ ਹੁਣ ਕਿਹਾ ਜਾ ਰਿਹਾ ਹੈ, ਅਗਰ ਇਹ US ਇਕੋਨਮੀ ਨੂੰ ਅਫੈਕਟ ਕਰਦੀ ਹੈ, some economists say ਕਿ ਇਹਦਾ ਇੰਪੈਕਟ ਇਕੋਨਮੀ ਨੂੰ ਇੱਕ ਕਿਸਮ ਦਾ ਡਿਚ ਵਿੱਚ ਫੈਂਕਣ ਦਾ ਹੋਏਗਾ। it would throw the US economy into a ditch. ਸੋ ਇਨ ਸਾਰੀ ਚੀਜ਼ਾਂ ਬਾਰੇ ਅੱਜ ਤੁਹਾਡੇ ਨਾਲ ਅਸੀਂ ਜਾਣਕਾਰੀ ਸ਼ੇਅਰ ਕਰਾਂਗੇ। ਸਾਡੇ ਨਾਲ ਗੈਸਟ ਵੀ ਜੁੜੇ ਹੋਏ ਹਨ। ਭਾਵੇਂ ਦੁਨੀਆ ਦੇ ਵਿੱਚ ਕਿੰਨੀ ਵੱਡੀ ਕੌਨਫਲਿਕਟਸ ਇਸ ਵੇਲੇ ਜਾਰੀ ਹਨ, ਯੂਨਾਈਟਿਡ ਸਟੇਟਸ ਦੇ ਵਿੱਚ ਇੱਕ ਫ੍ਰੈਜਾਈਲ ਇਕੋਨਮੀ ਰਿਕਵਰੀ ਵੱਲ ਹੌਲੀ ਹੌਲੀ ਤੁਰ ਰਹੀ ਹੈ, ਐਂਡ ਹੁਣ ਇਸ ਇਕਨੋਮਿਕ ਰਿਕਵਰੀ ਨੂੰ ਠੇਸ ਪਹੁੰਚ ਸਕਦੀ ਇਨ ਵੱਧਦੀ ਹੋਈ ਗਲੋਬਲ ਕੌਨਫਲਿਕਟਸ ਨੂੰ ਲੈ ਕੇ। ਬਟ ਫਿਰ ਵੀ ਫੋਰਕਾਸਟਰਸ, ਜ਼ਿਆਦਾਤਰ ਇਕੋਨੋਮਿਸਟ ਇੱਕ ਪੋਜ਼ਿਟਿਵ ਆਊਟਲੁੱਕ ਮੇਨਟੇਨ ਕਰ ਰਹੇ ਹਨ। ਸੋ ਇਨ ਚੀਜ਼ਾਂ ਨੂੰ ਸਮਝਣ ਲਈ ਐਜ਼ ਆਲਵੇਜ਼ ਸਾਡੇ ਨਾਲ ਇੱਕ ਵਾਰੀ ਫਿਰ ਜੁੜੇ ਹਨ ਨਿਰਮਲ ਮਾਨ ਜੀ। ਸਭ ਤੋਂ ਪਹਿਲੇ ਨਿਰਮਲ ਜੀ, ਵੈਲਕਮ ਬੈਕ ਟੂ ਦ ਸ਼ੋ। ਸਤਿ ਸ੍ਰੀ ਅਕਾਲ। Sat Sri Akal, Aashmeeta. Thank you. Thanks for having me. So good to have you. Nirmal ji, you're like our resident economic expert. ਜਦੋਂ ਵੀ ਤੁਸੀਂ ਸਾਡੇ ਨਾਲ ਜੁੜਦੇ ਹੋ, ਸਾਨੂੰ ਸਾਰਿਆਂ ਨੂੰ ਥੋੜਾ ਜਿਹਾ ਹੋਰ ਅੰਦਾਜ਼ਾ ਹੁੰਦਾ ਹੈ ਕਿ ਐਕਚੁਅਲੀ ਹੋ ਕੀ ਰਿਹਾ ਹੈ ਇਕੋਨਮੀ ਨੂੰ ਲੈ ਕੇ। ਓਵਰਆਲ ਲੱਗਦਾ ਹੈ ਕਿ ਚੀਜ਼ਾਂ ਸਹੀ ਪਾਸੇ ਜਾ ਰਹੀਆਂ। ਤੁਹਾਡੇ ਓਪੀਨੀਅਨ ਦੇ ਵਿੱਚ ਅਗਰ ਤੁਸੀਂ ਓਵਰਆਲ ਕਰੰਟ ਆਊਟਲੁੱਕ ਦੇਣੀ ਹੋਏ ਇਕੋਨਮੀ ਨੂੰ, ਖਾਸ ਕਰਕੇ ਕੰਜ਼ਿਊਮਰ ਸਪੈਂਡਿੰਗ ਜਿਸ ਤਰ੍ਹਾਂ ਇਨ ਕੁਝ ਮਹੀਨੇ
ਮਹੀਨਿਆਂ ਦੇ ਵਿੱਚ ਵੱਧ ਰਹੀ ਹੈ ਜਾਂ ਵੱਧਦੀ ਹੋਈ ਵੇਖੀ ਜਾ ਰਹੀ ਹੈ? What would you say is like a good overview from your end? Well, it's definitely better than expected, and especially if you talk about the rates, the rates they are almost historic high. They are we haven't seen these kind of rates in almost last close to 30 years. But still, despite of that, still as ਸਾਲ ਦੇ ਵਿੱਚ, I mean, overall economy growth, annual growth, in third quarter, it's almost 4.9%, close to 5%. So, which is, if you compare to the second quarter, ਜਿਹੜਾ 2.1% ਹੀ. So definitely there's a lot of growth in economy. And ਉਹਦੇ ਬਾਅਦ ਵੀ ਜਦੋਂ, despite of all these wars and the new war and ਜਿਹੜਾ whole chaotic situation ਬਣੀ ਹੋਈ ਹੈ ਕਾਂਗਰਸ ਦੇ ਵਿੱਚ, so economy is quite promising. Generally ਇੰਨੀ economy ਇੰਨੀ promising ਹੈ, even though ਕਿ ਫੈਡਸ ਨੇ ਕਈ ਵਾਰ ਕੋਸ਼ਿਸ਼ ਕੀਤੀ ਹੈ ਕਿ ਥੋੜਾ ਬਹੁਤਾ ਨੂੰ ਟੌਪਲ ਕੀਤਾ ਜਾਏ ਜਿਹਦੇ ਨਾਲ ਥੋੜੀ ਰਿਸੈਸ਼ਨ ਆਏ, ਜਿਹਦੇ ਨਾਲ ਇਨਫਲੇਸ਼ਨ ਘਟੇ, ਪਰ ਫਿਰ ਵੀ ਦੇਖੋ ਅੱਜ ਦੀ ਡੇਟ ਦੇ ਵਿੱਚ ਇੰਟਰਸਟ ਰੇਟ ਵੀ ਇੰਨੇ ਹਾਈ ਨੇ, ਘਰਾਂ ਦੀ ਕੀਮਤਾਂ ਇੰਨੀਆਂ ਹਾਈ ਨੇ, ਗੈਸ ਪ੍ਰਾਈਸ ਇੰਨੀ ਹਾਈ ਹੈ, ਸੋ ਐਵਰੀਥਿੰਗ ਇਜ਼ ਪੀਪਲ ਮੇਕਿੰਗ ਲੋਟ ਮਨੀ, ਬਟ ਉਹਨਾਂ ਦੀ ਪੂਰੀ ਨਹੀਂ ਪੈਂਦੀ ਪਈ ਬਿਕਾਜ਼ ਐਵਰੀਥਿੰਗ ਇਜ਼ ਸੋ ਐਕਸਪੈਂਸਿਵ. ਸੋ ਜਿਹੜੀ ਮਨੀ ਦੀ ਵੈਲਿਊ ਹੁੰਦੀ ਹੈ ਉਹ ਕਿਤੇ ਨਾ ਕਿਤੇ ਘਟੀ ਹੋਈ ਹੈ, ਪਰ ਇਕੋਨਮੀ ਇਜ਼ ਡੂਇੰਗ ਗ੍ਰੇਟ. ਇਟਸ ਫਿਨੋਮੀਨਲ. ਕਦੇ ਪਹਿਲਾਂ ਕਹਿੰਦੇ ਕਿ ਸੌਫਟ ਲੈਂਡਿੰਗ ਹੋਣੀ ਹੈ, ਥੋੜਾ ਬਹੁਤਾ ਰਿਸੈਸ਼ਨ ਆਉਣਾ, ਜ਼ਿਆਦਾ ਆਉਣਾ, ਬਟ ਇਸ ਟਾਈਮ ਕੋਈ ਰਿਸੈਸ਼ਨ ਆਉਂਦਾ ਨਜ਼ਰ ਨਹੀਂ ਆ ਰਿਹਾ. ਨਜ਼ਰ ਨਹੀਂ ਆ ਰਿਹਾ, and I'm so glad you said it like that, right? Because ਅਸੀਂ ਕਿੰਨੇ ਸ਼ੋਜ਼ ਕੀਤੇ ਹੋਏ ਹੈ where ਇਹੀ ਚੀਜ਼ ਨੂੰ ਲੈ ਕੇ ਅਸੀਂ ਡਿਸਕਸ਼ਨ ਕਰਦੇ ਹਾਂ ਕਿ ਕੀ ਰਿਸੈਸ਼ਨ ਆਏਗਾ, ਅਗਰ ਆਏਗਾ ਕਿਸ ਤਰ੍ਹਾਂ ਉਹ ਲੱਗੇਗਾ, and now we are moving away from that. I mean, this is certainly good news. ਜਦੋਂ ਅਸੀਂ ਕੰਜ਼ਿਊਮਰ ਸਪੈਂਡਿੰਗ ਦੀ ਗੱਲ ਕਰਦੇ ਹਾਂ, ਰਾਈਟ, ਇਹ ਇੱਕ ਇਹੋ ਜਿਹੇ ਲਫ਼ਜ਼ ਹੈਗੇ ਜੋ ਲੋਕੀ ਸੁਣਦੇ ਆ ਬਟ ਸ਼ਾਇਦ ਉਹਨਾਂ ਨੂੰ ਇਸ ਚੀਜ਼ ਦਾ ਪ੍ਰੋਪਰ ਅੰਦਾਜ਼ਾ ਅੰਡਰਸਟੈਂਡਿੰਗ ਨਹੀਂ ਹੈਗੀ. ਸੋ ਤੁਹਾਡੇ ਜਿਸ ਤਰ੍ਹਾਂ ਤੁਸੀਂ ਕਰਦੇ ਹੋ ਵਧੀਆ ਤਰੀਕੇ ਨਾਲ ਸਿੰਪਲ ਸ਼ਬਦਾਂ ਦੇ ਵਿੱਚ, ਜਦੋਂ ਅਸੀਂ ਕੰਜ਼ਿਊਮਰ ਸਪੈਂਡਿੰਗ ਦੀ ਗੱਲ ਕਰਦੇ ਹਾਂ ਖਾਸ ਕਰਕੇ ਇਸ ਇਕਨੋਮਿਕ ਰਿਕਵਰੀ ਦੀ ਕਨਵਰਸੇਸ਼ਨ ਦੇ ਵਿੱਚ, ਕਿਸ ਤਰ੍ਹਾਂ ਦੀ ਕੰਜ਼ਿਊਮਰ ਸਪੈਂਡਿੰਗ? ਆਈ ਮੀਨ, ਇਜ਼ ਇਟ ਜਸਟ ਲਾਈਕ ਗਰੋਸਰੀ ਸਟੋਰ ਆਈਟਮਸ, ਇਜ਼ ਇਟ ਬਿਗ ਟਿਕਟ ਆਈਟਮਸ? ਕਿਸ ਤਰ੍ਹਾਂ ਦੀ ਸਪੈਂਡਿੰਗ ਇਕੋਨਮੀ ਨੂੰ ਇਸ ਵੇਲੇ ਇੰਨਾ ਸਹਾਰਾ ਦੇ ਰਹੀ ਹੈ? ਸੋ ਅਸ਼ਮਿਤਾ, ਜੇ ਆਪਾਂ ਗੱਲ ਕਰੀਏ ਜੇ ਆਪਾਂ ਇਹਨੂੰ ਕੈਟੇਗਰੀਜ਼ਲੀ ਡਿਵਾਈਡ ਕਰੀਏ, overall there are different types of consumer spending, but ਜੇ ਆਪਾਂ ਇਹਨਾਂ ਨੂੰ basic two levels divide ਕਰੀਏ ਤੇ ਇੱਕ service spending or ਇੱਕ good spending. Service spending ਦੀ ਹੈ ਨਾ, ਜਦੋਂ when people travel, they dine out, entertainments, movie ਜਾਂਦੇ ਨੇ, national park ਜਾਂਦੇ ਨੇ, they get out of their place and ਇੱਦਾਂ ਦੇ ਜਿੱਥੇ ਜਾ ਕੇ ਉਹ ਸਰਵਿਸ ਇੰਡਸਟਰੀ ਨੂੰ ਦੇ ਵਿੱਚ ਹੋਟਲਸ ਜਾਂਦੇ ਨੇ, ਪਲੇਨਸ ਜਾਂਦੇ ਨੇ, ਉਹਦੇ ਵਿੱਚ ਦੈਟ ਇਜ਼ ਸਰਵਿਸ ਇੰਡਸਟਰੀ. ਬਟ ਜਦੋਂ ਆਪਾਂ ਗੁੱਡਸ ਸਪੈਂਡਿੰਗ ਗੱਲ ਕਰਦੇ ਹਾਂ, ਉਹਦੇ ਵਿੱਚ ਅਪਲਾਇੰਸਸ, ਫਰਨੀਚਰਸ, ਨਾਨ ਡਿਊਰੇਬਲ ਗੁੱਡਸ, ਜਿਹਦੇ ਵਿੱਚ ਕਲੋਥਿੰਗ, ਫੂਡ, ਗੈਸੋਲੀਨ, ਖਾਣ ਪੀਣ ਦਾ ਸਮਾਨ, ਇਹ ਜਿਹੜੀ ਸਾਰੀ ਚੀਜ਼ਾਂ ਆਉਂਦੀਆਂ ਨੇ, ਦੈਟ ਇਜ਼. ਸੋ ਇਹਨਾਂ ਦੋਵਾਂ ਚੀਜ਼ਾਂ ਨੂੰ ਕੰਬਾਈਨ ਕਰਕੇ ਜਿਹੜੀ ਹੈ ਓਵਰਆਲ ਸਪੈਂਡਿੰਗ ਜਿਹੜੀ ਹੈ, ਇਹ ਜਿਹੜੀ ਹੈ GDP ਨੂੰ ਹੋਵੇ, over 70% of GDP is dependent on these two spending. I mean, it's still spending, but service and good spending ਜੇ ਆਪਾਂ combine ਕਰੀਏ, 70% of that is dependent on that. ਜਦੋਂ ਲੋਕਾਂ ਕੋਲ ਜ਼ਿਆਦਾ ਪੈਸੇ ਨੇ, they spend more money, so business sell more goods and more services, so there are more growth and that more job growth, and ਜਿਹਦੇ ਕਰਕੇ ਜਿਹੜੀ ਹੈ ਲੋਕਾਂ ਦੀ ਇਨਕਮ ਉਹ ਵੱਧਦੀ ਪਈ ਹੈ, that is kind of supporting the whole economy. ਸੋ ਕਨਕਲੂਜਨ ਜੇ ਆਪਾਂ ਉਹਦਾ ਕੱਢੀਏ ਤੇ ਜਿਹੜੀ ਹੈ ਕੰਜ਼ਿਊਮਰ ਸਪੈਂਡਿੰਗ ਇਸ ਟਾਈਮ ਹੈਗੇ, ਦੈਟ ਇਜ਼ ਦਾ ਮੇਜਰ ਡਰਾਈਵਿੰਗ ਫੈਕਟਰ ਇਸ ਟਾਈਮ ਇਕੋਨਮੀ ਨੂੰ ਜਿਹੜਾ ਇੰਨਾ ਜ਼ਿਆਦਾ ਸਟਰੋਂਗ ਰੱਖਣ ਦੇ ਵਿੱਚ. ਜੀ, we're talking about this consumer spending. ਇਹਦੇ ਨਾਲ ਹੀ ਜੁੜੇ ਹੋਏ ਜੋ interest rates ਦਾ issue ਹੈ, right? If we look at some of the bigger ticket items, ਗੱਡੀਆਂ, ਜਦੋਂ ਲੋਕੀ ਨਵੇਂ ਕਾਰ ਲੈਂਦੇ ਹੈ, ਉਹਨਾਂ ਦੇ ਨਾਲ ਜੁੜੇ ਹੋਏ ਇਹ interest rates ਹੈਗੇ. How does all that tie in? ਕੀ ਲੋਕੀ ਉਸ ਪਾਸੇ ਵੀ ਉਹਨੇ ਕੀ ਤੇਜ਼ੀ ਦੇ ਨਾਲ ਇਹ big purchases ਕਰੇ despite the interest rates? Well, ਦੇਖੋ, definitely. I mean, ਜੇ ਹੁਣ ਜੇ ਗੱਲ ਕਰੀਏ, majority of the states they are giving a lot of credits for those EV vehicles. So ਲੋਕੀ spend ਕਰਦੇ ਪਏ ਨੇ, ਉੱਥੇ ਕਰਦੇ ਪਏ ਨੇ. I mean, if you need a car, unlike you're in a city like New York where you can survive without a car, ਪਰ ਜਿੱਥੇ ਜ਼ਰੂਰਤ ਹੈਗੀ ਕਾਰ ਦੀ, especially you talk about California, Southern California, ਤੁਹਾਨੂੰ ਜੇ ਤੁਸੀਂ ਘਰ ਦੇ ਵਿੱਚ 2 ਮੈਂਬਰ ਵੀ ਨੇ, you still need 3 cars at least, a backup, something ਖਰਾਬ ਹੋ ਜਾਏਗਾ. You still need to spend money on food and gasoline, even though gasoline price ਜਿਹੜਾ ਅੱਜ ਤੱਕ ਇੰਨਾ ਹਾਈ, ਜਿਹੜਾ at least in last 20-30 years ਇੰਨਾ ਜ਼ਿਆਦਾ ਕਦੇ ਹਾਈ ਨਹੀਂ ਹੋਇਆ. I mean, there are various factors, we can touch those factors down the road, but there's no that is one reason, because economy ਇੰਨੀ strong ਹੈ.
ਲੋਕੀ ਫੇਰ ਵੀ ਸਪੈਂਡ ਕਰਦੇ ਪਏ ਨੇ ਐਂਡ ਦ ਪੀਪਲ ਆਰ ਸਟਿਲ ਇਨ ਡੈਟ ਜਿਹੜਾ ਓਵਰਆਲ ਕੰਜ਼ਿਊਮਰ ਡੈਟ ਜੇ ਆਪਾਂ ਗੱਲ ਕਰੀਏ ਇਸ ਟਾਈਮ ਇਟ ਇਜ਼ ਹਿਸਟੋਰਿਕ ਅੱਜ ਇਟਸ ਓਵਰ 1.2 ਟ੍ਰਿਲੀਅਨ ਡੈਟ ਜਿਹੜਾ ਕੰਜ਼ਿਊਮਰ ਡੈਟ ਆ ਕ੍ਰੈਡਿਟ ਕਾਰਡ ਡੈਟ ਜਾਂ ਅਦਰ ਕਾਈਂਡ ਆਫ ਡੈਟ 1.2 ਟ੍ਰਿਲੀਅਨ ਡੈਟ ਜਿਹੜਾ ਹੈਗਾ ਉਹ ਲੋਕਾਂ ਤੇ ਚੜਿਆ ਹੋਇਆ ਬਿਕਾਜ਼ ਇੰਨੇ ਪੈਸੇ ਹੋਣ ਦੇ ਬਾਵਜੂਦ ਵੀ ਉਹਨਾਂ ਕੋਲ ਉਹਨਾਂ ਦੀ ਜਿਹੜੇ ਖਰਚੇ ਨੇ ਪੂਰੇ ਨਹੀਂ ਪੈ ਰਹੇ ਐਂਡ ਦੇ ਆਰ ਕੀਪ ਔਨ ਐਡਿੰਗ ਉਹਨਾਂ ਦੇ ਜਿਹੜੇ ਕ੍ਰੈਡਿਟ ਕਾਰਡ ਦਾ ਡੈਟ ਆ ਜਾਂ ਦੇ ਆਰ ਬੋਰੋਇੰਗ ਮੋਰ ਮਨੀ and they are paying heavy interest because ਜੇ ਆਪਾਂ ਗੱਲ ਕਰੀਏ credit card ਦੀ that starts around 20-22% and if you take a cash advance that's 30%. So even though ਕਾਰਾਂ ਦੇ ਰੇਟ ਵੀ even ਜੇ ਤੁਸੀਂ ਆਪਣੇ ਪੈਸਾ ਜਮ੍ਹਾਂ ਕਰਾਉਂਦੇ ਹੋ so banks are giving you almost 5% on liquid cash. So that is all indications of inflation but people are spending money because there's no way out. ਲੋਕਾਂ ਨੇ ਰੋਟੀ ਖਾਣੀ ਹੈ ਕੰਮ ਕਰਨਾ ਹੈ and they have to wear clothes and have to provide everything to their families. You know, it's really interesting times. ਤੁਸੀਂ debt ਦੀ ਗੱਲ ਕੀਤੀ, ਤੇਲ ਦੀ ਗੱਲ ਕੀਤੀ, and of course, ਕਿ people ਲੋਕੀ ਕਿਸ ਤਰ੍ਹਾਂ ਇਸ economy ਦੇ ਵਿੱਚ ਮਹਿਸੂਸ ਕਰ ਰਹੇ, right? There is like what the numbers tell us, and then there is ਜੋ ਲੋਕਾਂ ਦੇ ਇੱਕ perception ਹੁੰਦੀ ਹੈ, right? And politically speaking, sometimes ਉਹ perception ਜ਼ਿਆਦਾ ਮਾਇਨੇ ਰੱਖਦੀ ਹੈ than even the numbers, right? We say this all the time. It's the most famous line from the Clinton administration. It's the economy, stupid, right? Going into next year, we've talked about the economy, कि ਇਹਦਾ ਕੀ impact President Biden ਦੀ bid ਤੇ ਹੋਏਗਾ. It seems like things are heading in the right direction, but ਹੁਣ ਕੁਛ ਇਹੋ ਜਿਹੀ ਚੀਜ਼ਾਂ ਹੋ ਰਹੀਆਂ ਜੋ ਸ਼ਾਇਦ ਇਸ ਰਿਕਵਰੀ ਨੂੰ ਡੀਰੇਲ ਕਰ ਸਕਦੀਆਂ. Russia Ukraine was already a big problem. ਜਿੱਥੇ ਤੱਕ economy, ਮਹਿੰਗਾਈ, ਤੇਲ ਦੀ ਸਪਲਾਈ ਅਤੇ ਪ੍ਰਾਈਸਿਸ ਦੀ ਗੱਲ ਆਉਂਦੀ ਹੈ ਹੁਣ ਮਿਡਲ ਈਸਟ ਦੇ ਵਿੱਚ ਇਹ ਕ੍ਰਾਈਸਿਸ ਵੱਧ ਰਹੀ ਹੈ ਕਿੰਨੇ ਮੁਲਕ ਜੋ ਕਿ ਇੱਕ ਅਸੀਂ ਕਹਿ ਸਕਦੇ ਹਾਂ ਕਾਰਨਰਸਟੋਨ ਹੈਗੇ ਗਲੋਬਲ ਆਇਲ ਸਪਲਾਈ ਨੂੰ ਲੈ ਕੇ ਇਸ ਕਨਫਲਿਕਟ ਦੇ ਵਿੱਚ ਇਨਵੋਲਵ ਹੋਣ ਵੱਲ ਵੇਖ ਰਹੇ ਹੈ this could bode very poorly for the United States. I want to talk about that and of course the big news ਜੋ ਅਸੀਂ ਦਰਸ਼ਕਾਂ ਦੇ ਨਾਲ ਹੁਣੇ ਸ਼ੇਅਰ ਕਰਕੇ ਹਟੇ ਹਾਂ that there is finally a speaker of the house. ਇਹਦਾ ਕੀ impact ਹੋਏਗਾ ਇਸ ਰਿਕਵਰੀ ਨੂੰ ਲੈ ਕੇ ਖਾਸ ਕਰਕੇ because one of the big agenda items on Speaker Mike Johnson's list should be the government shutdown, which is looming. But ਦੇਖਦੇ ਹਾਂ ਕਿ ਕਿਸ ਤਰ੍ਹਾਂ ਇਹ negotiations ਅੱਗੇ ਵਧੀਆਂ. No doubt I want to ask you about all of these things. ਇੱਕ ਪਾਸੇ economic recovery, ਦੂਜੇ ਪਾਸੇ global crisis. ਇੱਕ ਨਹੀਂ but multiple global crises. ਉਹ ਜਿਹੇ areas ਦੇ ਵਿੱਚ ਜਿਨ੍ਹਾਂ ਦਾ directly US economic recovery ਤੇ ਬਹੁਤ ਮਾੜਾ impact ਹੋ ਸਕਦਾ ਹੈ ਖਾਸ ਕਰਕੇ ਜਦੋਂ ਅਸੀਂ ਸਿਰਫ ਅਗਰ ਤੇਲ ਦੀ ਹੀ ਗੱਲ ਕਰਦੇ ਹਾਂ ਬਟ ਇਨ ਚੀਜ਼ਾਂ ਦਾ ਆਪਸ ਕੀ ਮੇਲ ਹੈਗਾ ਇਹਨੂੰ ਸਮਝਣ ਲਈ ਅਤੇ ਕੀ ਅਸੀਂ ਐਂਟੀਸਿਪੇਟ ਕਰ ਸਕਦੇ ਹਾਂ ਆਉਣ ਵਾਲੇ ਮਹੀਨਿਆਂ ਲਈ ਸਾਲ ਲਈ ਜਿੱਥੇ ਤੱਕ ਇਕੋਨਮੀ ਦੀ ਗੱਲ ਆਉਂਦੀ ਹੈ ਸਾਡੇ ਨਾਲ ਇੱਕ ਵਾਰੀ ਫਿਰ ਸਾਡੇ ਰੈਜ਼ੀਡੈਂਟ ਇਕੋਨੋਮਿਕ ਐਕਸਪਰਟ ਜੁੜੇ ਹੋਏ ਹਨ ਨਿਰਮਲ ਮਾਨ ਜੀ ਨਿਰਮਲ ਜੀ ਵੈਲਕਮ ਬੈਕ joining us from the great state of California ਜਿੱਥੇ ਸਾਰਿਆਂ ਨੂੰ ਗੱਡੀ ਵੀ ਰੱਖਣੀ ਪੈਂਦੀ ਹੈ ਡਰਾਈਵ ਵੀ ਬਹੁਤ ਕਰਨਾ ਪੈਂਦਾ ਤੇ ਤੇਲ ਦੇ ਖਰਚੇ ਵੀ ਬਹੁਤ ਵੱਡੇ ਬਿਲਸ ਲੈ ਕੇ ਆਉਂਦੇ ਹੈ when we talk about some of the things that jo domestically ho rahi hain right before we go to some of the international stuff ਅਗਰ ਅਸੀਂ ਇੰਟਰਸਟ ਰੇਟਸ ਨੂੰ ਹੀ ਵੇਖਦੇ ਹਾਂ ਤੁਸੀਂ ਸਾਨੂੰ ਦੱਸਿਆ ਕਿ ਇੰਟਰਸਟ ਰੇਟਸ ਇੰਨੇ ਹਾਈ ਹੈਗੇ ਫਿਰ ਵੀ ਲੋਕੀ ਜੋ ਚੀਜ਼ਾਂ ਉਹਨਾਂ ਨੂੰ ਚਾਹੀਦੀਆਂ ਉਹ credit card debt ਲੈ ਕੇ ਚੀਜ਼ਾਂ ਲੈ ਰਹੇ ਹਨ ਰਾਈਟ record high consumer debt ਕੀ ਤੁਹਾਨੂੰ ਲੱਗਦਾ ਹੈ ਕਿ ਜੋ so far ਇਹ ਰਿਕਵਰੀ ਹੈਗੀ ਕੀ ਅਸੀਂ ਐਕਸਪੈਕਟ ਕਰ ਸਕਦੇ ਹਾਂ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਸਾਲ ਦੇ ਵਿੱਚ ਇਸ ਰਿਕਵਰੀ ਦਾ ਇੰਟਰਸਟ ਰੇਟਸ ਤੇ ਕੋਈ ਪੋਜ਼ਿਟਿਵ ਇੰਪੈਕਟ ਹੋਏਗਾ I guess I just want to know are interest rates going to go down anytime soon? Well, that's all everyone is looking forward to that. I mean, ਇਹਦੇ ਵੀ ਆਉਣ ਵਿੱਚ ਕਾਫੀ ਦੇਖੋ ਖਾਸ ਕਰਕੇ ਅਸ਼ਮਿਤਾ ਜਿਹੜਾ ਇਸ਼ੂ ਹੈ ਨਾ ਇਨਫਲੇਸ਼ਨ ਜਿੰਨੇ ਚਿਰ ਕੰਟਰੋਲ ਨਹੀਂ ਹੁੰਦੀ ਫੈਡ ਨੇ ਉਹਨਾਂ ਚਿਰ ਰੇਟ ਨਹੀਂ ਘਟਾਉਣੇ I mean, ਲਾਸਟ ਟਾਈਮ ਫੈਡ ਨੇ ਰੇਟ ਨਹੀਂ ਵੀ ਵਧਾਏ ਐਂਡ ਦੈਨ ਮਾਰਕੀਟ ਜਿਹੜੀ ਹੈ ਖਾਸ ਕਰਕੇ ਬੌਂਡ ਮਾਰਕੀਟ ਦਾ ਸਿਚੁਏਸ਼ਨ ਕ੍ਰੀਏਟ ਹੋ ਗਈ ਹੈ ਜਿਹੜਾ ਬੌਂਡ ਮਾਰਕੀਟ ਦੇ ਵਿੱਚ 10 year ਟ੍ਰੈਜਰੀ ਦੇ ਵਿੱਚ ਇੰਨਾ ਜਿਹੜਾ ਜੰਪ ਆਇਆ that also didn't really help a lot. So overall ਜਿਹੜੇ interest rate ਨੇ I don't think because right now the ਜਿਹੜੀ target ਹੈਗੀ ਹੈ Chairman Paul they really wanted about 2% or less. Right now it's about 3.7% ਜਿਹੜੀ total inflation ਹੈਗੀ ਹੈ so ਜਿੰਨਾ ਚਿਰ ਥੱਲੇ ਨਹੀਂ ਆਉਂਦੀ I think the only way they know how to control inflation is ਕਿ ਕਿੱਦਾਂ ਆਪਾਂ interest rate ਵਧਾਈ ਜਾਈਏ so they're going to keep on increasing the interest rate
I don't think कि जिन्ना चिर एंड जड़ी अजे गल कीती है लास्ट टाइम दी मीटिंग हुई है चेन बॉल अगली 1 2 3 बार I next 2 or 3 meetings I think probably in not maybe not this year but अगले साल चढ़दे 2024 ਦੇ ਵਿੱਚ I think they will increase it because we have a big year next year election आनी है. So there's a possibility because not because there's ਜੇ ਤੇ economy recover ਹੋ ਜਾਂਦੀ ਹੈ inflation is under close to 2% definitely they will decrease the interest rates. ਪਰ ਜੇ ਨਹੀਂ ਹੁੰਦੀ so then the only hope we have ਕਿ election ਹੈਗੀ ਹੈ because then they may decrease it because of political reasons. But unless this inflation ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਰੇਟ ਵਧਾਉਂਦੇ ਆਲਮੋਸਟ ਹੁਣ 8% ਦੇ ਕੋਲ ਰੇਟ ਪਹੁੰਚ ਚੁੱਕੇ ਨੇ ਪਰ ਫਿਰ ਵੀ ਨਾ ਘਰਾਂ ਦੀ ਕੀਮਤਾਂ ਘਟੀਆਂ ਨੇ ਨਾ ਇਨਫਲੇਸ਼ਨ ਘਟੀ ਹੈ. ਸੋ ਆਈ ਥਿੰਕ ਇਨ ਨੀਅਰ ਫਿਊਚਰ ਆਈ ਡੋਂਟ ਸੀ ਕਿ ਕਿਤੇ ਅਜੇ ਰੇਟ ਜਿਹੜੇ ਘਟਦੇ ਨਜ਼ਰ ਆ ਰਹੇ ਨੇ. ਕੋਸ਼ਿਸ਼ ਇਹੀ ਕਰ ਰਹੇ ਨੇ ਬਿਕਾਜ਼ ਅਜੇ ਵੀ ਕਿਤੇ ਨਾ ਕਿਤੇ ਬਾਈਡਨ ਗਵਰਨਮੈਂਟ ਨੇ ਫੈਡ ਨੂੰ ਸਟਾਪ ਕੀਤਾ ਹੋਇਆ ਕਿ ਰੇਟ ਵਧਾਉਣ ਨੂੰ ਬਿਕਾਜ਼ ਜੇ ਉਹ 3 ਜਾਂ 4% ਰੇਟ ਇਕੱਠੇ ਵਧਾ ਦਿੰਦੇ ਤੇ ਇੱਕ ਰਿਸੈਸ਼ਨ ਆ ਸਕਦੀ ਸੀ ਉਹਦੇ ਨਾਲ ਇਨਫਲੇਸ਼ਨ ਘਟ ਸਕਦੀ ਸੀ ਬਟ ਦੇ ਰੀਅਲੀ ਡੋਂਟ ਵਾਂਟ ਟੂ ਹੈਵ ਦੈਟ ਰਿਸੈਸ਼ਨ ਐਂਡ ਦੈਟ ਟੂ ਰਾਈਟ ਨੈਕਸਟ ਟੂ ਇਲੈਕਸ਼ਨ ਬਿਕਾਜ਼ ਹਰ ਸਾਲ ਉਹਦੇ ਚ they make White House, Congress and even Senate. So I think we probably have to wait like mid next year ke interest rate kar de ke nahi kar de. Wow, so hale bhi kafi time pe hai and it's like you said it's really unfortunate un lokan ਲਈ ਜਿਨ੍ਹਾਂ ਨੂੰ ਇਸ ਦੌਰ ਦੇ ਵਿੱਚ they don't have a choice, right? ਅਗਰ ਤੁਹਾਨੂੰ ਗੱਡੀ ਚਾਹੀਦੀ ਹੈ then you have to just suck it up, and move forward ਜਿੱਦਾਂ ਵੀ interest rates ਹੈਗੇ. How do you think ਜੋ ਹੁਣ ਨਵਾਂ ਇਹ speaker install ਕੀਤਾ ਗਿਆ ਹੈ ਕਾਂਗਰਸ ਦੇ ਵਿੱਚ Republican Mike Johnson from Louisiana, fiscal and just staunch conservative across the board, doesn't believe in funding the Ukraine war, is very, the track record inna koi lamba chauda nahi hai. He's only been around since 2017, but kin issues nu leke eh individual apni jagah bana rahe, they all are extreme to the right. How do you feel this is going to impact not just the economic recovery, but jithe ਅਸੀਂ ਵੇਖਦੇ ਹਾਂ ਕਿ ਸਿਰਫ ਕੁਝ ਦਿਨ ਰਹਿ ਗਏ ਹੈ ਇਸ ਗਵਰਨਮੈਂਟ ਸ਼ਟਡਾਊਨ ਜੋ ਐਕਸਟੈਂਸ਼ਨ ਡੈਡਲਾਈਨ ਹੈਗੀ ਉਹ ਤੱਕ. How you see someone like this either helping or hurting the economic recovery? See, because बहुत ज़्यादा balance हैगा, they are very small, thin margin ਜਿਹੜੇ Republicans ਹੈਗੇ ਨੇ and even Republicans, the upper, the management ਜਿਹੜੇ ਪੁਰਾਣੇ senators ਨੇ ਜੇ ਤੁਸੀਂ ਕੁਝ ਵੀਕ ਪਿੱਛੇ ਚਲੇ ਜਾਓ, Lindsey Graham, he came on and said, we need to support Ukraine. I mean, we need to create Ukraine. I mean, irrespective of ਤੁਹਾਡੀ ਕਿਹੜੀ ਪਾਰਟੀ inflation ਹੈਗੀ, you, me, we can Democrat or Republican, but end of the ਜਿਹੜੀ Ukraine war ਹੈ, I mean, it's that poor country is fighting a proxy war for us. ਜਿਹੜੀ war ਜਿਹੜੀ US fight ਕਰਨਾ ਚਾਹੁੰਦਾ ਹੈ ਰਸ਼ੀਆ ਦੇ ਨਾਲ and could have spent trillions of dollars and they are fighting for peanuts and everybody knows that. The both sides of the aisle knows that ਕਿ ਜਿਹੜੀ war ਹੈ, this is not a Biden war or a Republican war. This is a US war ਜਿਹੜੀ ਉਹਨਾਂ ਨੂੰ ਵਿੱਚ ਪਾਤਾ ਗਿਆ. I mean, if we have to go as Americans and fight that war with Russia, that will cost trillions of dollars and so many American lives. So I don't think either side can afford to not fund that war. So they will be funding this war. I mean, more so than Israel, of course. Israel the war भी fund करनी है ना, and that too has a strategic position in that whole mid. So let's ਤੁਸੀਂ ਹੁਣ ਇਸ ਪਾਸੇ ਜਾ ਹੀ ਰਹੇ ਹੋ, so let's talk about that a little bit. ਅੱਜ ਦੀ ਖਬਰ ਸਾਨੂੰ ਦੱਸਦੀ ਹੈ that ਇਹ ਜੋ escalation ਹੈਗੀ ਇਹ ਕੋਈ ਪਿੱਛੇ ਹਟਣ ਵਾਲੀ ਨਹੀਂ ਹੈ. that ਹੁਣ ਜੋ ਗਰਾਊਂਡ ਇਨਵੇਜਨ ਕਿੰਨੇ ਦਿਨਾਂ ਤੋਂ ਅਸੀਂ ਸੁਣ ਰਹੇ ਸੀ ਕਿ ਇਜ਼ਰਾਈਲੀ ਗਰਾਊਂਡ ਇਨਵੇਜਨ ਹੋਇਆ ਗਾਜ਼ਾ ਦੇ ਵਿੱਚ, ਉਹਦੀ ਵੀ ਤਿਆਰੀਆਂ ਉਹਦੇ ਵਿੱਚ ਵੀ ਅੱਗੇ ਵਧ ਰਹੇ, IDF ਫੋਰਸਿਸ ਅੱਗੇ ਵਧ ਰਹੇ ਹਨ. ਮਿਡਲ ਈਸਟ ਦੇ ਵੱਖ ਪਲੇਅਰਸ ਭਾਵੇਂ ਸਾਊਦੀ ਅਰੇਬੀਆ ਹੋਏ, ਲੈਬਨਾਨ, ਕਤਾਰ, ਈਰਾਨ, ਇਹ ਸਾਰੇ ਖਿੱਚੇ ਜਾ ਰਹੇ ਹਨ ਇਸ conflict ਦੇ ਵਿੱਚ. And United States, has some of the largest, destroyers parked outside the area waiting ਕਿ ਹੁਣ next ਕੀ ਹੋਏਗਾ. ਤੇਲ ਨੂੰ ਲੈ ਕੇ ਬਹੁਤ ਵੱਡਾ ਸਵਾਲ ਇੱਥੇ ਉੱਠ ਰਿਹਾ ਹੈ. once again in ਸਾਰੀ ਚੀਜ਼ਾਂ ਦਾ ਇਸ fledgling economic recovery ਉੱਤੇ ਕੀ impact ਹੋਏਗਾ?
ਵੈਲ ਦੇਖੋ ਇਹਦੀਆਂ ਬਹੁਤ ਓਵਰਆਲ ਇੰਪੈਕਟਡ ਨੇ, ਇਹ ਕਾਫੀ ਪੈ ਵੀ ਚੁੱਕੇ ਨੇ। ਜਦੋਂ ਦੀ ਸਿਰਫ ਆਪਾਂ ਹੋਰ ਜ਼ਿਆਦਾ ਗੱਲ ਨਾ ਕਰੀਏ ਅਸ਼ਮਿਤਾ, ਜੇ ਆਪਾਂ ਸਿਰਫ ਯੂਕਰੇਨ ਵਾਰ ਦੀ ਗੱਲ ਕਰੀਏ, ਸਿੰਸ ਦੈਟ ਵਾਰ ਹੈਜ਼ ਸਟਾਰਟਡ, ਜਿਹੜੀ ਸਿਰਫ ਤੇ ਸਿਰਫ ਆਪਾਂ ਗੈਸੋਲੀਨ ਦੀ ਪ੍ਰਾਈਸ ਕਰੀਏ ਦੇ ਦੋਜ਼ ਪ੍ਰਾਈਸਿਸ ਵੈਂਟ ਅਪ ਬਾਈ 50%। ਉਸ ਤੋਂ ਪਹਿਲਾਂ ਵੀ ਗੈਸ ਪ੍ਰਾਈਸ ਵੱਧ ਗਏ ਹਨ, ਪਰ ਸਿਰਫ ਤੇ ਸਿਰਫ ਵਾਰ ਦੇ ਨਾਲ 50% ਪ੍ਰਾਈਸਿਸ ਹੋਰ ਵੱਧ ਗਏ ਨੇ। ਗੈਸ ਪ੍ਰਾਈਸ ਗੈਸੋਲੀਨ ਦੀ ਪ੍ਰਾਈਸ ਵਧਣ ਦੇ ਨਾਲ ਜਿਹੜੇ ਖਾਸ ਕਰਕੇ ਜਿਹੜੀ ਆਪਣੀ ਕਮਿਊਨਿਟੀ ਦੇ ਵਿੱਚ ਬਹੁਤ ਵੱਡਾ ਸਾਡਾ ਭਾਈਚਾਰਾ ਟਰੱਕਿੰਗ ਇੰਡਸਟਰੀ ਦੇ ਵਿੱਚ ਹੈਗਾ, here in US and Canada, they are really suffering a lot। ਉਹਦੇ ਬਾਅਦ ਇੱਕ ਸਿੰਪਲ ਹਾਊਸ ਹੋਲਡ, ਅੱਗੇ ਗੱਲ ਕੀਤੀ ਹੈ ਕਿ ਖਰਚ ਇਨਫਲੇਸ਼ਨ ਦੇ, ਜਿਹਦੇ ਵਿੱਚ ਜਿਹੜਾ ਮੇਜਰ ਫੈਕਟਰ ਹੈ ਕਿ ਗੈਸੋਲੀਨ ਦੇ ਪ੍ਰਾਈਸ ਵਧ ਗਿਆ, ਕਿ ਦੈਟ ਆਲਸੋ ਇਨਕਰੀਜ਼ the food price। there's two reasons। one, of course ਜਿਹੜਾ ਵਾਰ ਨੇ ਵਧਾਇਆ, ਬਟ ਯੂਕਰੇਨ ਐਂਡ ਰਸ਼ੀਆ ਜਿੱਥੋਂ ਮੈਕਸਿਮਮ ਪ੍ਰੋਡਕਸ਼ਨ ਹੁੰਦੀ ਸੀ ਆਪਣੀ ਵੀਟ ਦੀ ਥਰੂ ਆਊਟ ਦਾ ਵਰਲਡ, ਉਹਦਾ ਜਿਹੜਾ ਪ੍ਰਾਈਸ ਹੈ ਉਹ ਵੱਧ ਗਿਆ। ਸੋ ਓਵਰਆਲ ਸਲੋ ਇਕਨੋਮਿਕ ਗਰੋਥ, ਕਿਉਂਕਿ ਫੈਡਰਲ ਰਿਜ਼ਰਵ ਨੇ ਇਕਨੋਮਿਕ ਗਰੋਥ ਨੂੰ ਜਿਹੜੀ ਹੈ ਉਹਦੇ ਜਿਹੜੇ ਗਲੋਬਲ ਰਿਸਕ ਕਰਕੇ ਨੇ ਉਹ ਘਟ ਗਏ ਨੇ। ਜਿਹੜਾ ਓਵਰਆਲ ਕੰਜ਼ਿਊਮਰ ਕੌਨਫੀਡੈਂਸ ਆ ਉਹ ਘਟ ਗਿਆ। ਸਪਲਾਈ ਚੇਨ ਡਿਸਟਰੀਬਿਊਸ਼ਨ ਜਿਹੜੀ ਆ ਆਲਰੇਡੀ ਬਹੁਤ ਜਿਹੜੀ ਪੈਂਡੈਮਿਕ ਤੋਂ ਇਫੈਕਟ ਹੋਈ ਹੈ ਉਹ ਕਿਤੇ ਨਾ ਕਿਤੇ ਰਿਕਵਰ ਹੋ ਰਹੀ, ਉਹ ਦੁਬਾਰਾ ਡਿਸਟਰਬ ਹੋ ਰਹੀ ਹੈ। ਚਾਹੇ ਉਹ ਆਪਣੀ ਦੀ ਫੂਡ ਸਪਲਾਈ ਦੀ ਗੱਲ ਕਰੀਏ, ਚਾਹੇ ਗੈਸੋਲੀਨ ਸਪਲਾਈ ਦੀ ਗੱਲ ਕਰੀਏ। ਐਂਡ ਔਰ ਸਭ ਤੋਂ ਵੱਡਾ ਜਿਹੜਾ ਇੰਟਰਨੈਸ਼ਨਲ ਇਨਵੈਸਟਮੈਂਟਸ ਹੁੰਦੀਆਂ ਨੇ, ਆਲ ਦ ਕੰਪਨੀਜ਼ ਆਰ ਇਨਵੈਸਟਿੰਗ ਆਲ ਓਵਰ ਦ ਵਰਲਡ, ਉਹ ਇਨਵੈਸਟਮੈਂਟ ਦੇ ਉੱਤੇ ਬਹੁਤ ਵੱਡਾ ਫਰਕ ਪਿਆ। ਸੋ ਉਹ ਤਾਂ ਸਿਰਫ ਇੱਕ ਵਾਰ, ਹੁਣ ਡਬਲ ਵਾਰ ਹੋ ਗਈ। ਹੁਣ ਤੁਸੀਂ ਜਿਹੜੀ ਗੱਲ ਕੀਤੀ ਹੈ ਕਿ ਹੋਰ ਕੰਟਰੀਆਂ ਜੰਪ ਕਰ ਰਹੀਆਂ ਨੇ, ਦੈਟ ਕੈਨ ਬੀ ਐਕਸਟ੍ਰੀਮਲੀ ਡੇਂਜਰਸ, ਬਿਕਾਜ਼ ਜੇ ਜਿੱਦਾਂ ਹੁਣ ਬਿਲਕੁਲ ਲੇਟੈਸਟ ਨਜ਼ਰ ਹੈ ਕਿ ਕੱਲ Iran is trying to fight a proxy war through that region। so ਜੇ Iran proxy war ਚ ਆ ਗਿਆ, and somehow US is fighting that proxy war through Ukraine and Israel। so on proxy war ਕਿੰਨਾ ਚਿਰ ਚੱਲਦੀ ਹੈ, ਔਰ proxy war exactly ਇੱਕ real war ਕਦੋਂ ਬਣ ਜਾਂਦੀ ਹੈ, that can happen any second, because this whole thing is extremely fragile। I think things are not looking good from war perspective, and that is really putting a huge dent on day-to-day people's life। ਆਪਾਂ ਨੂੰ ਲੱਗਦਾ ਕਿ ਸਾਨੂੰ ਨਹੀਂ ਪਤਾ, ਪਰ this is costing us loss। and ਜੇ ਨਹੀਂ ਤੇ ਜਿਹੜੇ ਆਪਣੇ ਖਾਸ ਕਰਕੇ ਜਿਹੜੀ ਆਪਣੀ ਕਮਿਊਨਿਟੀ ਦੇ ਵਿੱਚ ਟਰੱਕਿੰਗ ਇੰਡਸਟਰੀ ਦੇ ਵੀਰ ਨੇ, I think they know more than anyone else ਕਿ ਕਿੰਨਾ how bad the impact is। ਨਿਰਮਲ ਜੀ, ਹਿਸਟੋਰਿਕਲੀ ਸਪੀਕਿੰਗ ਕੁਛ ਪੈਰਲਲਸ ਰਹੇ ਹਨ, ਇੱਕ ਸਟਰੋਂਗ ਰੋਬਸਟ ਇਕੋਨਮੀ ਅਤੇ ਇੱਕ ਪੈਰਲਲ ਵਾਰ ਟਾਈਮ mobilization ਦੇ ਨਾਲ। ਅਗਰ ਅਸੀਂ World War II ਨੂੰ ਵੇਖਦੇ ਹਾਂ, that gives us the perfect case study to show ਕਿ ਜੋ war ਨੂੰ support ਕਰਨ ਦੀ efforts ਸੀਗੀਆਂ, ਉਹਦੇ ਨਾਲ economy ਨੂੰ ਕਿੰਨਾ boost ਹੋਇਆ। Hypothetically speaking, just as a matter of opinion, ਕਿ ਅਗਰ ਇਹ ਦੋਨੋਂ ਪਾਸੇ United States engage ਹੋਰ ਇਨਵੋਲਵ ਹੁੰਦਾ ਹੈ ਇਨ ਕਨਫਲਿਕਟਸ ਦੇ ਵਿੱਚ, ਰਸ਼ੀਆ ਯੂਕਰੇਨ, ਇਟ ਇਜ਼ ਪ੍ਰੀਟੀ ਆਨਗੋਇੰਗ ਵਾਰ ਆਫ ਅਟ੍ਰਿਸ਼ਨ, ਬਟ ਮਿਡਲ ਈਸਟ ਦੇ ਵਿੱਚ ਇਹ ਸ਼ੁਰੂਆਤ ਹੈ, ਕਿਸੇ ਨੂੰ ਨਹੀਂ ਪਤਾ ਕਿਸ ਪਾਸੇ ਇਹ ਗੱਲ ਜਾ ਸਕਦੀ ਹੈ। ਇਟ ਕੈਨ ਗੋ ਵੈਰੀ ਰੋਂਗ ਐਂਡ ਯੂਨਾਈਟਿਡ ਸਟੇਟਸ ਇਹਦੇ ਵਿੱਚ ਪੂਰੀ ਤਰ੍ਹਾਂ ਖਿੱਚਿਆ ਜਾ ਸਕਦਾ ਹੈ। Is there any scenario ਕਿ ਇਹੋ ਜਿਹੀ war efforts ਦੇ ਵਿੱਚ ਕੋਈ economic benefit ਹੈਗਾ? Or the second part of this question, is there any political benefit for Biden going into next year ਅਗਰ ਇੱਕ wartime president ਦੀ ਤਰ੍ਹਾਂ ਉਹਨੂੰ ਵੇਖਿਆ ਜਾਂਦਾ ਹੈ? Definitely wartime president ਨੂੰ ਹਮੇਸ਼ਾ advantage ਹੁੰਦਾ ਹੈ, because generally you do not want to change a president in middle of a war। so politically benefit ਉਹਦਾ president Biden ਨੂੰ ਬਿਲਕੁਲ ਹੋਏਗਾ। and then ਜਿਹੜਾ president Trump, ex president Trump ਨੂੰ ਜਿਹੜਾ ਇੱਕ ਨਹੀਂ benefit ਉਹਦਾ disadvantage ਇਹ ਹੈਗਾ ਕਿ he is extremely pro Russia। so because ਜੇ ਉਹ ਹੁੰਦਾ ਸ਼ਾਇਦ ਅੱਜ ਸਿਚੁਏਸ਼ਨ ਹੋਰ ਹੋਣੀ ਸੀ, ਜਾਂ ਯੂਕਰੇਨ ਦੀ ਹਾਲਾਤ ਹੋਰ ਖਰਾਬ ਹੋਣੀ ਸੀ, ਜਾਂ ਵਾਰ ਨਾ ਹੁੰਦੀ। ਵੀ ਡੋਂਟ ਨੋ, these are all speculations। ਬਟ ਓਵਰਆਲ ਬਿਲਕੁਲ ਹਾਂ, ਇਕੋਨਮੀ ਦੇ ਵਿੱਚ ਆਈ ਥਿੰਕ ਕਿ ਜਿਹੜੀ ਇਕੋਨਮੀ ਹੈ, ਸਟਰੋਂਗ ਇਕੋਨਮੀ ਦੇ ਵਿੱਚ ਆਫਟਰ the once this war is over, we will, I mean as a US, ਕਿ ਬਹੁਤ ਹਥਿਆਰ ਵੇਚੇ ਜਾਣੇ ਆ, ਇਜ਼ਰਾਈਲ ਨੇ ਬਹੁਤ ਹਥਿਆਰ ਵੇਚਣੇ ਨੇ। ਸੋ ਐਨੀ ਕਾਈਂਡ ਆਫ ਇਨਵੈਸਟਮੈਂਟਸ ਜਿਹੜੇ ਸਾਡੇ ਸੁਣਦੇ ਪਏ ਨੇ ਸਰੋਤੇ, ਇਫ ਯੂ ਵਾਂਟ ਟੂ ਇਨਵੈਸਟ ਔਰ ਬਾਈ ਐਨੀ ਸਟਾਕਸ ਔਰ ਬਾਂਡਸ ਔਰ ਐਨੀਥਿੰਗ ਇਨ, ਆਈ ਥਿੰਕ ਜਿਹੜੀ ਡਿਫੈਂਸ ਇੰਡਸਟਰੀ ਹੈ, ਚਾਹੇ ਬੋਇੰਗ ਦੀ, ਚਾਹੇ ਲੋਕਹੀਡ ਮਾਰਟਿਨ ਦੀ ਹੈ, ਜਿਹਦੇ ਵਿੱਚ ਡਿਫੈਂਸ ਇੰਡਸਟਰੀ ਹੈ, ਮਿਜ਼ਾਈਲ ਦੀ ਇੰਡਸਟਰੀ ਹੈ, ਉਹਦੇ ਵਿੱਚ ਤੁਸੀਂ ਇਸ ਟਾਈਮ ਇਨਵੈਸਟ ਕਰਦੇ ਹੋ, ਆਈ ਥਿੰਕ ਦ ਰਿਟਰਨ ਔਨ ਇਨਵੈਸਟਮੈਂਟ ਵਿਲ ਬੀ ਗ੍ਰੇਟ। ਸੋ ਜਿੰਨਾ ਵੀ ਵਾਰ ਦੇ ਵਿੱਚ ਚੀਜ਼ਾਂ ਸਪਲਾਈ ਹੁੰਦੀਆਂ ਨੇ,
ਉਹਦੀ ਜਿਹੜੀ ਹੈ ਉਹਦੇ ਵਿੱਚ ਬਹੁਤ ਵੱਡਾ ਬੈਨੀਫੀਸ਼ੀਅਲ ਹੈ ਕੰਟਰੀ ਕੰਪਨੀਜ਼ ਤੇ ਇੰਡੀਵਿਜੂਅਲ ਇਨਵੈਸਟਰਸ ਨੂੰ। That is some really sage advice, maybe problematic for some, but definitely good advice. Nirmal ji, as always, thank you so much. ਤੁਸੀਂ ਸਾਡੇ ਨਾਲ ਜੁੜੇ, ਇੰਨੀ ਸਾਨੂੰ insight ਦਿੱਤੀ ਇਸ ਕਾਫੀ confusing situation ਦੇ ਵਿੱਚ। Appreciate talking with you as always. Have a good rest of your evening. ਸਤਿ ਸ਼੍ਰੀ ਅਕਾਲ। Thank you for having me. ਜੀ ਅੱਜ ਦੀ ਇਨ ਸਾਰੀ ਖਬਰਾਂ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ। ਪ੍ਰੋਗਰਾਮ ਦੇ ਅਖੀਰ ਦੇ ਵਿੱਚ ਮੈਂ ਤੁਹਾਨੂੰ ਕੁਝ ਅਪਡੇਟਸ ਦੇਣਾ ਚਾਹੁੰਦੀ ਹਾਂ ਇੱਕ ਹੋਰ ਮਾਸ ਸ਼ੂਟਿੰਗ ਨੂੰ ਲੈ ਕੇ। ਪ੍ਰੋਗਰਾਮ ਦੇ ਅਖੀਰ ਦੇ ਵਿੱਚ ਇੱਕ ਵਾਰੀ ਫਿਰ ਮੈਨੂੰ ਤੁਹਾਡੇ ਨਾਲ ਇੱਕ ਮੈਸ ਸ਼ੂਟਿੰਗ ਦੀ ਖਬਰ ਸ਼ੇਅਰ ਕਰਨੀ ਪੈ ਰਹੀ ਹੈ। ਲੱਗ ਰਿਹਾ ਸੀ ਕਿ ਕਿੰਨਾ ਚਿਰ ਹੋ ਗਿਆ ਇਹੋ ਜਿਹੀ ਖਬਰ ਅਸੀਂ ਲੋਕਾਂ ਤੱਕ ਨਹੀਂ ਪਹੁੰਚਾਈ, ਬਟ ਜੋ ਇਸ ਮੁਲਕ ਦਾ ਟ੍ਰੈਂਡ ਰਿਹਾ ਹੈ ਕਿ ਜ਼ਿਆਦਾ ਟਾਈਮ ਨਹੀਂ ਲੰਘਦਾ ਜਦੋਂ ਤੱਕ ਇੱਕ ਹੋਰ ਮੈਸ ਸ਼ੂਟਿੰਗ ਹੋ ਜਾਂਦੀ ਹੈ। ਬਟ ਐਤਕੀ ਇਸ ਸ਼ੂਟਿੰਗ ਨੂੰ ਸਭ ਤੋਂ ਡੈਡਲੀਐਸਟ ਸ਼ੂਟਿੰਗ ਇਸ ਸਾਲ ਦੀ ਕਿਹਾ ਜਾ ਰਿਹਾ ਹੈ। ਹਲੇ ਤੱਕ 18 ਲੋਕਾਂ ਦੀ ਜਾਨਾਂ ਜਾ ਚੁੱਕੀਆਂ। ਕਿੰਨੇ ਕ੍ਰਿਟੀਕਲ ਹਨ। ਇਹ ਸ਼ੂਟਿੰਗ ਬੁੱਧਵਾਰ ਸ਼ਾਮੀ ਵੈਨਸਡੇ ਸ਼ਾਮ ਨੂੰ ਮੇਨ ਸਟੇਟ ਦੇ ਵਿੱਚ ਹੋਈ। ਮੇਨ ਜੋ ਕਿ ਇੱਕ ਬਹੁਤ ਘੱਟ ਪੋਪੂਲੇਸ਼ਨ, ਘੱਟ ਗਿਣਤੀ ਦੀ ਸਟੇਟ, ਕੈਨੇਡਾ ਦੇ ਨਾਲ ਬਾਰਡਰ ਕਰਦੀ ਹੈ, ਨਾਰਥ ਈਸਟ ਕੋਸਟ ਦੇ ਬਿਲਕੁਲ ਟਿਪ 'ਤੇ। ਉੱਥੇ ਇਹੋ ਜਿਹੀ ਚੀਜ਼ਾਂ ਨਹੀਂ ਹੁੰਦੀਆਂ, ਪਰ ਉੱਥੇ ਵੀ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੱਕ ਇੰਡੀਵਿਜੂਅਲ ਨੇ 18 ਲੋਕਾਂ ਨੂੰ ਇੱਕ ਬੋਲਿੰਗ ਐਲੀ ਅਤੇ ਬਾਰ ਦੇ ਵਿੱਚ ਜਾ ਕੇ ਮਿਲਟਰੀ ਸਟਾਈਲ ਰਾਈਫਲ ਦੇ ਨਾਲ ਕਤਲ ਕਰਤਾ। ਸਭ ਤੋਂ ਜ਼ਿਆਦਾ ਹੈਰਾਨੀ ਦੀ ਗੱਲ ਇਹ ਹੈਗੀ ਕਿ ਇਹ ਇੰਡੀਵਿਜੂਅਲ ਹਾਲੇ ਤੱਕ ਫੜਿਆ ਨਹੀਂ ਗਿਆ। ਇਨਫੈਕਟ ਇੱਕ ਮੈਨ ਹੰਟ ਜਾਰੀ ਹੈ। ਮੇਨ ਭਾਵੇਂ ਕਿੰਨੀ ਦੂਰ ਪੈਂਦਾ ਹੈ ਨਿਊਯਾਰਕ ਤੋਂ, ਬਟ ਨਿਊਯਾਰਕ ਸਿਟੀ ਦੇ ਵਿੱਚ ਵੀ ਹਾਈ ਅਲਰਟ ਦੀ ਸਿਚੁਏਸ਼ਨ ਚੱਲ ਰਹੀ ਹੈ। ਬਾਰਡਰਸ ਨੂੰ ਪੈਟਰੋਲ ਕੀਤਾ ਜਾ ਰਿਹਾ, ਪਾਣੀ ਦਰਿਆਵਾਂ ਨੂੰ ਪੈਟਰੋਲ ਕੀਤਾ ਜਾ ਰਿਹਾ ਕਿ ਇਹ ਇਨਸਾਨ ਕਿਸ ਤਰ੍ਹਾਂ ਨੱਠਿਆ, ਕਿਸ ਤਰ੍ਹਾਂ ਹਲੇ ਵੀ 2-3 ਦਿਨਾਂ ਬਾਅਦ ਅਥਾਰਟੀਜ਼ ਨੂੰ, ਲਾਅ ਇਨਫੋਰਸਮੈਂਟ ਨੂੰ, FBI, ਲੋਕਲ ਲਾਅ ਇਨਫੋਰਸਮੈਂਟ, ATF, ਪੁਲਿਸ ਏਜੰਸੀਜ਼, ਡਿਫਰੈਂਟ ਸਟੇਟਸ ਤੋਂ ਹੈਲਪ ਮਿਲ ਰਹੀ ਹੈ, ਤਦ ਵੀ ਇਸ ਇੰਡੀਵਿਜੂਅਲ ਨੂੰ ਫੜਿਆ ਨਹੀਂ ਗਿਆ। ਮੋਟੀਵੇਸ਼ਨਸ ਨੂੰ ਲੈ ਕੇ ਹਲੇ ਤੱਕ ਜ਼ਿਆਦਾ ਕੋਈ ਪੱਕੀ ਜਾਣਕਾਰੀ ਨਹੀਂ ਅੱਗੇ ਆਈ, ਬਟ ਇੰਨਾ ਕੁ ਪਤਾ ਹੈ ਕਿ ਇਹ ਇੰਡੀਵਿਜੂਅਲ ਰੋਬਰਟ ਕਾਰਡ 41 years old ਮੈਂਟਲ ਟਰੀਟਮੈਂਟ ਲੈ ਰਿਹਾ ਸੀ। ਇਨਫੈਕਟ ਇਸ ਸਮਰ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਇੱਕ ਫੈਸਿਲਿਟੀ ਦੇ ਵਿੱਚ ਸੀਗਾ ਜਿਹਦੇ ਵਿੱਚ ਉਹਨੇ ਐਡਮਿਟ ਕੀਤਾ ਕਿ ਉਹਨੂੰ ਆਵਾਜ਼ਾਂ ਸੁਣਦੀਆਂ ਸੀ। ਇਹ ਇਨਸਾਨ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ, ਹਲੇ ਵੀ ਇਹ ਫੜਿਆ ਨਹੀਂ ਗਿਆ। ਇਹਦੇ ਲਈ ਇੱਕ ਮੈਨ ਹੰਟ ਜਾਰੀ ਹੈ। ਇਸ ਤਸਵੀਰ ਨੂੰ ਜ਼ਰੂਰ ਤੁਸੀਂ ਗੌਰ ਨਾਲ ਵੇਖੋ। ਪੁਲਿਸ ਲੋਕਾਂ ਦੀ ਮਦਦ ਮੰਗ ਰਹੇ ਹਨ। ਇਸ ਇੰਡੀਵਿਜੂਅਲ ਦੇ ਕੋਲ ਮਿਲਟਰੀ ਸਟਾਈਲ ਟ੍ਰੇਨਿੰਗ ਹੈਗੀ। ਇਹ ਇੱਕ ਐਕਸ ਆਰਮੀ ਰਿਜ਼ਰਵਿਸਟ ਸੀਗਾ। ਇਹਨੇ ਕਦੀ ਟਾਈਮ ਨਹੀਂ ਸਰਵ ਕੀਤਾ, ਬਟ ਇਹਦੇ ਕੋਲ ਉਹ ਟੈਕਟੀਕਲ ਟ੍ਰੇਨਿੰਗ ਸੀਗੀ ਕਿਸ ਤਰ੍ਹਾਂ ਬੰਦੂਕ ਨੂੰ ਫੜਨਾ ਹੈ। ਇਨਫੈਕਟ ਇਹ ਇੰਡੀਵਿਜੂਅਲ ਇੱਕ ਗਨ ਇੰਸਟਰਕਟਰ ਵੀ ਸੀਗਾ। ਸੋ ਇਹਦੇ ਕੋਲ ਬੰਦੂਕਾਂ ਦਾ ਐਕਸੈਸ ਬਹੁਤ ਵੱਡੇ ਲੈਵਲ 'ਤੇ ਸੀ। ਲੋਕਾਂ ਨੂੰ ਇਹ ਸਿਖਾਉਂਦਾ ਸੀ ਕਿਸ ਤਰ੍ਹਾਂ ਤੁਸੀਂ ਸ਼ੂਟਿੰਗ ਕਰਨੀ ਹੈ। ਪੁਲਿਸ ਡਿਪਾਰਟਮੈਂਟਸ ਦੇ ਨਾਲ ਇਹ ਕੰਮ ਕਰਦਾ ਸੀ। ਪੁਲਿਸ ਆਫਿਸਰਸ ਨੂੰ ਸ਼ੂਟਿੰਗ ਦੀ ਟ੍ਰੇਨਿੰਗ ਦਿੰਦਾ ਸੀ। ਇਸ ਇੰਡੀਵਿਜੂਅਲ ਭਾਵੇਂ ਇਹਦੀ ਕੀ ਮੈਂਟਲ ਹੈਲਥ ਕੰਡੀਸ਼ਨ ਸੀਗੀ, ਤਦ ਵੀ ਇਹਨੂੰ ਕੋਈ ਰੁਕਾਵਟ ਨਹੀਂ ਸੀ ਕਿਸੇ ਵੀ ਤਰ੍ਹਾਂ ਦੀ ਬੰਦੂਕ ਹਾਸਲ ਕਰਨ ਲਈ, ਮਿਲਟਰੀ ਸਟਾਈਲ ਰਾਈਫਲਸ ਹਾਸਲ ਕਰਨ ਲਈ। ਇਹਦਾ ਇੱਕ ਇਹ ਵੀ ਕਾਰਨ ਹੈ ਬਿਕੋਜ਼ ਮੇਨ ਸਟੇਟ ਦੇ ਵਿੱਚ ਇੱਕ ਇਹੋ ਜਿਹਾ ਪ੍ਰੋਵੀਜ਼ਨ ਹੈ, ਜਿਸ ਤਰ੍ਹਾਂ ਅਸੀਂ ਕਹਿੰਦੇ ਨਾ ਕਿ ਕਾਮਨ ਸੈਂਸ ਗਨ ਲਾਜ਼ ਹੋਣੇ ਚਾਹੀਦੇ ਹੈ, ਜੋ ਕਿ ਲੋਕਾਂ ਨੂੰ ਜਿਨ੍ਹਾਂ ਦੀ ਇਹੋ ਜਿਹੀ ਹਿਸਟਰੀ ਹੋਏ ਜਾਂ ਕੋਈ ਵਾਇਲੈਂਟ ਅਫੈਂਡਰਸ ਹੋਣ, ਉਹਨਾਂ ਨੂੰ ਇੱਕ ਇਹੋ ਜਿਹੀ ਬੰਦੂਕ ਲੈਣ ਦਾ ਹੱਕ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਰੈੱਡ ਫਲੈਗ ਲਾਜ਼ ਕਿਹਾ ਜਾਂਦਾ ਹੈ। ਮੇਨ ਦੇ ਵਿੱਚ ਲੇਕਿਨ ਇੱਕ ਵੱਖਰਾ ਵਰਜ਼ਨ ਸੀਗਾ ਜਿਹਨੂੰ ਯੈਲੋ ਫਲੈਗ ਲਾਜ਼ ਕਿਹਾ ਜਾਂਦਾ ਹੈ ਕਿ ਜਦ ਤੱਕ ਕੋਈ ਲਾਅ ਇਨਫੋਰਸਮੈਂਟ ਅਫੀਸ਼ੀਅਲ ਸਪੈਸ਼ਲ ਤੌਰ 'ਤੇ ਇਸ ਇੰਡੀਵਿਜੂਅਲ ਖਿਲਾਫ ਇਹੋ ਜਿਹੀ ਕੰਪਲੇਂਟ ਨਾ ਦਰਜ ਕਰੇ ਕਿ ਇਸ ਇੰਡੀਵਿਜੂਅਲ ਨੂੰ ਐਕਸੈਸ ਬੰਦੂਕਾਂ ਦਾ ਨਹੀਂ ਹੋਣਾ ਚਾਹੀਦਾ, ਕਿ ਕੋਈ ਵੀ ਕਦੀ ਵੀ ਨੋ ਮੈਟਰ ਕੀ ਉਹਨਾਂ ਦੀ ਬੈਕਗਰਾਊਂਡ, ਕੀ ਉਹਨਾਂ ਦਾ ਮੈਂਟਲ ਰੈਕਡ, ਕੀ ਉਹਨਾਂ ਦਾ
ਕ੍ਰਿਮੀਨਲ ਰੈਕਡ ਹੈਗਾ, ਕੋਈ ਵੀ ਜਾ ਕੇ ਕਿਸੇ ਵੀ ਤਰ੍ਹਾਂ ਦੀ ਬੰਦੂਕ ਲੈ ਸਕਦਾ ਹੈ। ਐਂਡ ਇੱਕ ਵਾਰੀ ਫਿਰ ਅਸੀਂ ਵੇਖ ਰਹੇ ਹਾਂ ਇਹਦਾ ਨਤੀਜਾ, 18 ਲੋਕੀ। ਅਫਸੋਸ ਦੀ ਗੱਲ ਹੈ, ਉੱਦਾਂ ਤਾਂ ਕਿਸੇ ਦੀ ਵੀ ਜਾਨ ਇਸ ਤਰ੍ਹਾਂ ਨਾਜਾਇਜ਼ ਤਰੀਕੇ ਦੇ ਨਾਲ ਜਦੋਂ ਜਾਂਦੀ ਹੈ, ਅਫਸੋਸ ਮਨਾਉਣਾ ਚਾਹੀਦਾ ਹੈ। ਬਟ ਇਸ ਸਿਚੁਏਸ਼ਨ, ਇਸ ਸ਼ੂਟਿੰਗ ਦੇ ਵਿੱਚ ਹਾਲੇ ਤੱਕ ਵਿਕਟਮਸ ਦੀ ਉਮਰਾਂ, ਉਹਨਾਂ ਦੇ ਨਾਂ, ਉਹਨਾਂ ਦੀ ਤਸਵੀਰਾਂ ਨਹੀਂ ਰਿਲੀਜ਼ ਕੀਤੀਆਂ ਗਈਆਂ। ਜੋ 18 ਵਿਕਟਮ ਸੀਗੇ ਉਹ 2 ਵੱਖਰੀ ਲੋਕੇਸ਼ਨਸ ਦੇ ਵਿੱਚ ਪਾਏ ਗਏ। ਇੱਕ ਲੋਕੇਸ਼ਨ ਬੋਲਿੰਗ ਐਲੀ ਸੀਗੀ, ਉਸ ਬੋਲਿੰਗ ਐਲੀ ਦੇ ਵਿੱਚ ਯੂਥ ਨਾਈਟ ਚੱਲ ਰਹੀ ਸੀ। ਸਾਰਿਆਂ ਨੇ ਕਿਹਾ ਹੈ ਕਿ ਖਾਸ ਕਰਕੇ ਉਸ ਸ਼ਾਮ ਨੂੰ ਜਦੋਂ ਇਹ ਸ਼ੂਟਿੰਗ ਉਸ ਬੋਲਿੰਗ ਐਲੀ ਦੇ ਵਿੱਚ ਹੋਈ, ਜ਼ਿਆਦਾਤਰ ਉੱਥੇ ਬੱਚੇ, ਟੀਨੇਜਰਸ ਸੀਗੇ। ਜੋ ਦੂਜੀ ਲੋਕੇਸ਼ਨ ਸੀ, that was a bar, ਜਿੱਥੇ ਲੋਕੀ ਉੱਦਾਂ ਹੀ ਹੱਸੀ ਮਜ਼ਾਕ, ਫਨ ਕਰਨ ਆਏ ਸੀ। ਇਸ ਇੰਡੀਵਿਜੂਅਲ ਨੇ ਦੋਨੋਂ ਲੋਕੇਸ਼ਨਸ ਵਿੱਚ ਜਾ ਕੇ ਬਿਨਾਂ ਚਿਹਰਾ ਢਕੇ ਹੋਏ ਇਹ ਸ਼ੂਟਿੰਗ ਕੀਤੀ। ਦ ਫੈਕਟ ਦੈਟ ਇਹਨੇ ਚਿਹਰਾ ਨਹੀਂ ਢੱਕਿਆ, ਸਾਰੀ ਵੀਡੀਓ ਸਿਕਿਉਰਿਟੀ ਫੁਟੇਜ ਦੇ ਵਿੱਚ ਇਸ ਇਨਸਾਨ ਦਾ ਚਿਹਰਾ ਪੂਰੀ ਤਰ੍ਹਾਂ ਦਿਸਦਾ ਹੈ। ਇਹ ਲਾਅ ਇਨਫੋਰਸਮੈਂਟ ਨੂੰ ਇਹ ਵੀ ਦੱਸਦਾ ਹੈ ਕਿ ਇਹ ਇੰਡੀਵਿਜੂਅਲ ਐਕਸਪੈਕਟ ਕਰ ਰਿਹਾ ਹੈ ਕਿ ਇਹਦੀ ਮੌਤ ਕਿਸੇ ਕਨਫਰੰਟੇਸ਼ਨ ਦੇ ਵਿੱਚ ਹੋਏਗੀ। ਇਹ ਐਕਸਪੈਕਟ ਕਰ ਰਿਹਾ ਹੈ ਕਿ ਇਸ ਸਾਰੇ ਸਿਚੁਏਸ਼ਨ ਤੋਂ ਬਾਅਦ ਇਹ ਜ਼ਿੰਦਾ ਨਹੀਂ ਬਚ ਕੇ ਨਿਕਲੂਗਾ। ਪਰ ਇਸ ਵੇਲੇ ਇਹਨੂੰ ਫੜਿਆ ਨਹੀਂ ਗਿਆ। ਇਸ ਵੇਲੇ ਇਹ ਇਨਸਾਨ ਜਿਹਨੇ 18 ਲੋਕਾਂ ਨੂੰ ਕਿੰਨੀ ਬੇਰਹਿਮੀ ਦੇ ਨਾਲ ਮਿਲਟਰੀ ਸਟਾਈਲ ਐਗਜ਼ੀਕਿਊਸ਼ਨ ਕੀਤੀ ਹੈ, ਉਹਦਾ ਕੋਈ ਪਤਾ ਨਹੀਂ ਹੈ। ਵਾਂਸ ਅਗੇਨ ਮੈਸ ਸ਼ੂਟਿੰਗਸ ਨੂੰ ਲੈ ਕੇ ਅਸੀਂ ਹੋਰ ਕੀ ਕਹਿ ਸਕਦੇ ਹਾਂ, ਅਸੀਂ ਹੋਰ ਕੀ ਕਰ ਸਕਦੇ ਹਾਂ? ਕਰਨ ਨੂੰ ਤਾਂ ਬਹੁਤ ਹੈ। ਕਰਨ ਨੂੰ ਤਾਂ ਅਗਰ ਅਸੀਂ ਕਰਨਾ ਚਾਹਣ ਤੇ ਅਸੀਂ ਆਪਣੇ ਲਾਅ ਮੇਕਰਸ, ਆਪਣੇ ਇਲੈਕਟਿਡ ਅਫੀਸ਼ੀਅਲਸ ਉੱਤੇ ਪ੍ਰੈਸ਼ਰ ਪਾ ਸਕਦੇ ਹਾਂ ਕਿ ਸਾਡੇ ਗੁਰਦੁਆਰਿਆਂ ਦੇ ਵਿੱਚ, ਸਾਡੇ ਬੱਚਿਆਂ ਦੇ ਸਕੂਲਸ ਦੇ ਵਿੱਚ, ਸਾਡੇ ਮਾਲਸ ਦੇ ਵਿੱਚ, ਸਾਡੀ ਬੋਲਿੰਗ ਐਲੀਜ਼, ਰੈਸਟੋਰੈਂਟ ਬਾਰਸ ਦੇ ਵਿੱਚ, ਸਾਡੇ ਵਰਕ ਪਲੇਸਿਸ, ਸਬਵੇਜ਼ ਦੇ ਵਿੱਚ, ਮੂਵੀ ਥੀਏਟਰਸ ਦੇ ਵਿੱਚ ਕੋਈ ਵੀ ਆ ਕੇ ਸਾਨੂੰ ਇਸ ਤਰ੍ਹਾਂ ਕਿਉਂ ਮਾਰਦਾ ਹੈ, ਕਿਉਂ ਮਾਰ ਸਕਦਾ ਹੈ ਸਾਨੂੰ? ਇਸ ਚੀਜ਼ ਦਾ ਸਵਾਲ ਸਿਰਫ ਤਾਂ ਸਿਰਫ ਇੱਕ ਸਿਟੀਜ਼ਨ, ਇੱਕ ਵੋਟਰ, ਇੱਕ ਇੱਥੇ ਰਹਿਣ ਵਾਲਾ ਕੰਸਰਨਡ ਕੰਸਟੀਚੂਐਂਟ ਉਠਾ ਸਕਦਾ ਹੈ। ਬਿਕੋਜ਼ ਅਦਰਵਾਈਜ਼ ਤਾਂ ਕੁਛ ਨਹੀਂ ਹੋਣਾ। ਅਸੀਂ ਤੁਹਾਨੂੰ ਬਾਰ-ਬਾਰ ਦੱਸ ਚੁੱਕੇ ਹਾਂ ਕਿ ਜੋ ਗਨ ਲੌਬੀ ਹੈਗੀ, NRA ਸਪੈਸੀਫਿਕਲੀ, ਨੈਸ਼ਨਲ ਰਾਈਫਲ ਐਸੋਸੀਏਸ਼ਨ, ਕਿੰਨਾ ਪੈਸਾ ਬਿਲੀਅਨਸ ਦੇ ਤੌਰ ਤੇ ਵਿਦ ਅ ਬੀ ਸਿੱਟਦੀ ਹੈ ਸਰਕਾਰ ਦੇ ਵਿੱਚ, ਪੋਲੀਟੀਸ਼ੀਅਨਸ ਉੱਤੇ। ਤੇ ਆਫ ਕੋਰਸ ਪੈਸਾ ਬੋਲਦਾ ਹੈ ਤੇ ਉਹਨਾਂ ਦੀ ਚੱਲਦੀ ਹੈ। ਜਦੋਂ ਤੱਕ ਲੋਕੀ ਇਕੱਠੇ ਹੋ ਕੇ ਕਾਮਨ ਸੈਂਸ ਗਨ ਲਾਜ਼ ਲਈ ਨਹੀਂ ਐਡਵੋਕੇਟ ਕਰਨਗੇ, ਕੁਛ ਨਹੀਂ ਬਦਲਣਾ। ਇਹੋ ਜਿਹੀ ਸੈਂਸਲੈਸ ਕਿਲਿੰਗਸ ਜਾਰੀ ਰਹਿਣਗੀਆਂ। ਐਂਡ ਅਮਰੀਕਾ ਦੇ ਵਿੱਚ ਇਹ ਹਮੇਸ਼ਾ ਇੱਕ ਪੈਰਾਨੋ ਰਹੇਗਾ ਕਿ ਤੁਸੀਂ ਕਿਤੇ ਵੀ ਨਹੀਂ ਜਾ ਸਕਦੇ ਕਿ ਪਤਾ ਨਹੀਂ ਕੌਣ ਬੰਦੂਕ ਲੈ ਕੇ ਪਾਗਲ ਕੁਛ ਵੀ ਕਰ ਲਏ। ਇੱਕ ਪਾਸੇ ਤਾਂ ਮੈਂਟਲ ਹੈਲਥ ਦਾ ਵੀ ਇਸ਼ੂ ਇੱਥੇ ਬਣਦਾ ਹੈ ਕਿ ਅਗਰ ਇਹ ਇੰਡੀਵਿਜੂਅਲ ਕਿਸੇ ਚੀਜ਼ ਤੋਂ ਸਫਰ ਕਰ ਰਿਹਾ ਸੀ, ਕਿਉਂ ਇਹਨੂੰ ਛੂਟ ਦਿੱਤੀ ਗਈ ਕਿ ਤੂੰ ਜਾ ਕੇ ਬੰਦੂਕ ਲੈ? ਅਗਰ ਇਹਨੇ ਕਿਹਾ ਸੀ ਕਿ ਮੈਨੂੰ ਆਵਾਜ਼ਾਂ ਸੁਣਦੀਆਂ, ਮੇਰੀ ਹਾਲਾਤ ਠੀਕ ਨਹੀਂ ਹੈਗੀ, ਕਿਉਂ ਇਹਦੇ ਕੋਲ ਨਾ ਐਕਸੈਸ ਸੀਗਾ? ਭਾਵੇਂ ਮੈਂਟਲ ਹੈਲਥ ਰਿਸੋਰਸਿਸ ਹੋਣ, ਭਾਵੇਂ ਕਾਮਨ ਸੈਂਸ ਗਨ ਲਾਜ਼ ਹੋਣ, ਬਹਾਨਾ ਇੱਕ ਪਾਸੇ ਜਾਂ ਦੂਜੇ ਪਾਸੇ ਦਾ ਨਹੀਂ ਹੈਗਾ। ਐਕਸ਼ਨ ਦੀ ਲੋੜ ਹੈ। ਐਂਡ ਇਨ ਦੋਨੋਂ ਏਰੀਆਜ਼ ਦੇ ਵਿੱਚ ਐਕਸ਼ਨ ਦੀ ਲੋੜ ਹੈ। ਤਦ ਹੀ ਅਸੀਂ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੀ ਕਮਿਊਨਿਟੀ ਨੂੰ ਇਸ ਬਿਮਾਰੀ ਤੋਂ ਬਚਾ ਸਕਦੇ ਹਾਂ।